बठिंडा दी ग्रीन सिटी दी अपार सफलता तो बाद हुन पेश है कन्हैयाज ग्रीन सिटी, जिथे सिक्योरिटी दे पुख्ता प्रबंध, खुलियां सड़कां, हरा भरा वातावरण, बिजली दियां अंडरग्राउंड तारां अते खूबसूरत फुल पौधे, लैंडस्केपिंग अते निर्माण कार्य चल रहे ने तेजी नाल। इस तो पहला कि सारे प्लाट बुक हो जान, संपर्क करो 8556002064 अते 85560021। शमादान रेडियो पंजाब टुडे सुन वाले तमाम श्रोतियां नूं मेरे वल्लों सरदार बखतौर सिंह ढिल्लों, जसवीर सिंह पट्टी अते तमाम साडे स्टाफ वल्लों प्यार भरी सति श्री अकाल खुशामदीद। अज दिन है जी शुक्रवार, तरीक है 31 दिसंबर। सो भारत दे विच जिहड़ा अज दा जिहड़ा 2021 दा अखीरला दिहाड़ा जी, ते कल नूं जिहड़ा नवां साल चढ़ जाणा, ते नवे साल दियां मुबारकां तुहानूं पहलां ही दे दिंदे, क्योंकि कल नूं छुट्टी होएगी। सो अज दा इह प्रोग्राम तुहाडे तक पहुँचाया जी सरदार बलबीर सिंह उस्मानपुर, जगजीत सिंह लंडन अते भैणी वडिंगा जिला लुधियाणे ते साडे लिसनर्स वल्लों, वाशिंगटन फ्रेट सर्विस जिहड़ी शैटल एरिया दे ओनर ऑपरेटर ते ड्राइवर हायर कर रही है, पंजाबी ते इंग्लिश च डिस्पैच करदे ने, जगदेव संधू होरां नाल 2532669924 अते गुरविंदर धालीवाल होरां नाल 2063544060 ते कॉल कर सकदे हो। 2020 CDL ड्राइविंग स्कूल जो फ्रैडरिक्सबर्ग वर्जीनिया दे विच है जी, इत्थे तुसीं स्पैशल ट्रेनिंग लै सकदे हो स्कूल बस ड्राइवर दी, ते इहदी हायरिंग बड़ी है जी, बड़ी डिमांड है अमेरिका दे विच, ते तुसीं अच्छी इनकम भी कमा सकदे हो। इस तों अलावा तुसीं CDL क्लास ए बी एंड पी दी ट्रेनिंग लै सकदे हो, बस ट्रक कमर्शियल ट्रैक्टर ट्रेलर दी ड्राइविंग भी सीख सकदे हो। इन्हां दे इंस्ट्रक्टर बड़े पैशनेट ने, मल्टी लैंग्वेजेस दे विच तुहानूं ड्राइविंग सिखाउंदे ने। जेकर तुहानूं ट्यूशन फी दी कोई भी तंगी है जां जिहड़ी इन्हां नूं तुसीं फीस देनी है उहदे विच कोई फंडस दी कमी है, तां जां तुहानूं उत्थे रहायश दी हैगी है, तुहानूं रहायश भी फ्री देणगे, फंडस वास्ते मदद करके देणगे, ते पिक एंड ड्रॉप भी फ्री देणगे। सनी नाल संपर्क कर लो 5406560985। रेडियो पंजाब टुडे दा हवाला जरूर दे दिया करो। सो प्रोग्राम शमादान दे विच आपां कुछ होर मुबारक सुनेहे लै लईए, ते फिर आपां अगे चलदे हां जी। मैनू बस एक गल दस दे, आ जेड़ी तू ट्रैवलिंग करदा ओदे तो बाद फ्रेश रहना, एदा राज की है? एदा राज है अर्लिंगटन फ्यूल स्टॉप। अर्लिंगटन फ्यूल स्टॉप 1801 पाइनियर स्ट्रीट हाईवे एग्जिट 208 ते, जिथे तुहानू फ्री कॉफी, फ्री फैक्स सर्विस, फ्री ट्रक पार्किंग, रोटी, ठेका, लॉन्ड्री, शावर ते ट्रकां दा होर भी सामान आसानी नाल मिलेगा। हुणे कॉल करो 360-652-6066 यानी 360-652-6066। ए दो लोकेशनां तो सेवावां प्रदान करदे ने। सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स, फोन नंबर 6167973। ओ यार की सुपने देखे सी कनेडा आने तो पहला, ओ सुपने पूरे करने हैं तां ड्रीम लाइनर एक्सप्रेस वाले नूं कॉल कर। जी हाँ, ड्रीमलाइनर एक्सप्रेस कंपनी कैलगरी अल्बर्टा कनाडा, जिन्हां नूं साफ सुथरे रिकॉर्ड ते 2 साल तजर्बे वाले ड्राइवर दी लोड़ है। इन्हां कोल कैलगरी अल्बर्टा तो कैलिफोर्निया ते एरिजोना दे सिद्धे रन है। इन्हां कोल ड्राई ते रीफर लोड भी है, होम रिटर्न विद इन 5 डेज, बाई वीकली ते चंगी तनखा दिंदे आ, और हाँ सिंगल ते टीम्स दोनों नूं हायर करदे ने। वधेरे जानकारी लई कॉल 403-404-9501 403-404-9501। ड्रीमलाइनर एक्सप्रेस कंपनी कैलगरी अल्बर्टा कनाडा। बठिंडा दी ग्रीन सिटी दी अपार सफलता तो बाद हुन पेश है कन्हैयाज ग्रीन सिटी, जिथे सिक्योरिटी दे पुख्ता प्रबंध, खुलियां सड़कां, हरा भरा वातावरण, बिजली दियां अंडरग्राउंड तारां अते खूबसूरत फुल पौधे, लैंडस्केपिंग अते निर्माण कार्य चल रहे ने तेजी नाल। इस तो पहला कि सारे प्लाट बुक हो जान, संपर्क करो 8556002064 अते
85560 ट्रकिंग वाले वीरो ध्यान नाल सुनो ट्रक जिद्दां दा भी चलाउंदे हो मैनुअल जां ऑटोमेटिक क्विक ट्रक ल्यूब चेते आही ना रखियो ट्रक दी बढ़िया सर्विस लई क्विक ट्रक ल्यूब लो जी तीजी लोकेशन भी खोलती है एग्जिट 579 फ्रॉम हाईवे 401 इन नापनी आहो जी कोई अपॉइंटमेंट नहीं ड्राइव थ्रू फैसिलिटी एग्जिट 579 फ्रॉम हाईवे 401 इन नापनी क्विक ट्रक ल्यूब द वन स्टॉप शॉप 519-622-0660 जां quicktrucklube.com QTL बिकॉज़ वी केयर सो so, मेरे नाल सरदार जसप्रीत सिंह पट्टी हुरी जुड़ गए ने सत श्री अकाल जी पट्टी साहब सत श्री अकाल जी पट्टी साहब सब तो पहला गल दिल्ली दी श्रोमणी कमेटी दी करिए तां कहिंदे सिरसा साहब ने कहिंदे अस्तीफे वाला कागज पाड़ता जी देखो जी ए दिन मेरा ख्याल सिख पंथ इतिहास काले दहाड़े लिखा जाएगा जेड़ा बंदा कल तक बकायदा तौर ते एक बयान दिंदा दो दिन लगातार दिंदा रहिंदा ते अज तो बाद वह कोई भी धार्मिक कमेटी की चोण नहीं लड़ूगा किसी ओहदे ते नहीं रहूंगा दो दसंबर नूं बकायदा तौर ते सरसा साहब अपना अस्तीफा देंदे आ कि बार दो बजे अस्तीफा देंदे ते पंज बजे जाके उह भाजपा दी झोली पै जांदे ते जाके उह जिहड़ा फल वाली गल च मौला पा देंदे ते अस्तीफा देण तों बाद कहिंदे जी मैं किसी भी धार्मिक कमेटी का मैंबर कोई चोण नहीं लड़ूंगा मैं कोई अहुदा नहीं बणूंगा लेकिन अज सडनली उन्हां ने आके अपना अस्तीफा वापस लै लिया ते कह दिता भी जे हालात आ उन्हां नूं साजगर नहीं उन्हां देखते हुए मैं अस्तीफा वापस लै रहा जी भाई जो तू चले गया ते मतलब उहदे सत्तू हत्था लग लू की लैणा आपे प्रबंधक कमेटी वेखेगी हुण सवाल यह पैदा होंदा भी पहली वारी कोई भाजपा का आगू किसी कमेटी का सीधे रूप च सिद्धे रूप जिला प्रधान बने कल तुसी भाजपा के आगू बने हो तुहानू ना कोई जिम्मेवारी सौंपी ने उन्हें दिल्ली की सौंप पंजाब की जो सौंपी है तुहानू उत्तराखंड जो की सौंपी है उन्होंने तुसी आगू अज आके जे तुसी इत्थे प्रधानी का उहदा संभाल दे दा मतलब है फिर भी जिहड़ी अकाली दल ते भाजपा का गठजोड़ा वह तोड़ विछोला नहीं एक जुमला बिलकुल बिलकुल क्योंकि बयान भी नहीं दे रहा ना अकाली दल ते कोई भी नहीं अकाली दल ने कढ़े नहीं तक उन्होंने भाजपा ने बकायदा इन्हें जाके उदन दो तरीक नूं पांच बजे अपनी जिहड़ी सी भाजपा की जिहड़ी मैंबरशिप लई ते मैंबरशिप लैण तों बाद इन्हें ना तो अकाली दल तों अस्तीफा दित्ता ना अपने स्पोक्सपर्सन दित्ता ना इन्हें जनरल सैकटरी दित्ता ते ना अकाली दल ने कढ़िया ना ही बयान आया अकाली दल दा ना बयान ही आया किसी दे इस करके यह स्पष्ट है कि यह जुमला सीगा हुण अज उहदी जिहड़ी वापसी हुई है उहदे विच जिहड़ी पंथक सफा उहनां दे विच काफी रोस पाया जा रहा है आउण वाले दिनां दे विच इहदा जिहड़ा अकाली दल बादल दा पंजाब च होर भी नुकसान हो सकदा कोई सवाल पुछणगे पत्रकार तुसीं की कर रहे हो जी बकायदा तौर ते जिहड़ा हरमीत सिंह कालको दा साथ दे रहा अस्तीफा वापस क्यों लिया उहदा कारण की बणिया कारण यह बनिया भी हरमीत सिंह कालके ने कहा जी असी जिहड़ा वा जिहड़ा कुलवंत सिंह बाठ ओनू असी जिहड़ा वा ओह कोई पट्ठे नहीं पाउणे ओह मीत प्रधान विरुद्ध चले दा जी ते तुसी इदां करो भी तुहाडा जिहड़ा अस्तीफा ओह रिजेक्ट च प्रवान होना ते तुसी उहनां च साडे आ कागजां नूं साइन कर दिया करो इहनां दा बंदा फायदा लै के घर जांदा सी साइन करा के लै आउंदा सी हुण हरमीत सिंह कालका ने सडनली मीटिंग रख ली रिजेक्टिव दी कल की जी ऑब्जेक्टिव की मीटिंग होनी सी उहदे विच बकायदा तौर ते सिरसे दा अस्तीफा प्रमान हो जाना सी नवा प्रधान ही मिल जाना सी कार्यकारी कोई नियुक्ति जां बाठ नूं दिंदे भी बाठ आके चार संभाले जी इस करके सिरसे ने अपना अस्तीफा जिहड़ा रोकण वास्ते बकायदा तौर ते जो अस्तीफा लैंदा ऐलान करता ते हुण कल की मीटिंग हुंदी आ जां नहीं हुंदी ਇਹ ਤੁਹਾਨੂੰ ਸਰਸਾ ਸਾਹਿਬ ਕਰੇਗਾ ਕੋਈ ਪ੍ਰਧਾਨ ਕੋਲ ਪਾਵਰ ਹੁੰਦੀ ਉਹਨੂੰ ਕੈਂਸਲ ਕਰਨ ਦੂਜੇ ਪਾਸੇ ਤੁਹਾਨੂੰ ਪਤਾ ਹੋਏਗਾ ਵੀ ਜਿਹੜਾ ਗੁਰਦੁਆਰਾ ਚੋਣ ਕਮਿਸ਼ਨ ਦੇ ਪੰਜ ਨੂੰ ਮੀਟਿੰਗ ਕਰ ਕੀਤੀ ਉਹਨੂੰ ਰੋਕਣ ਵਾਸਤੇ ਇਹ ਜਾ ਕੇ ਕੋਰਟ ਦਾ ਸਹਾਰਾ ਵੀ ਲੈਣਗੇ ਜੀ ਪਹਿਲਾਂ ਜਿਹੜੀ ਇੱਕ ਮੈਂਬਰੀ ਦੀ ਕੇਸ ਚੱਲਦਾ ਅਦਾਲਤ ਦੇ ਵਿੱਚ 13 ਜਨਵਰੀ ਤਰੀਕ ਪਈ ਹੈ ਉਹਦਾ ਫੈਸਲਾ ਕੀਤਾ ਜਾਵੇ ਜੀ
क्योंकि लमकाया जा सके, सरसे की एक खास है भी लमकाया जा सके। गोल खिलाफ बहुत प्यारा है, गोल के नहीं सुन कर सकते किसी किसी भी छड़ सकते आपां जी। इस करके सरसे वर्गा झूठा बंदा कोई साबित नहीं होया। जेड़ा बंदा अखबारां च कुछ कहिंदा वा, यूट्यूब ते कुछ कहिंदा ते करदा कुछ होर जी। हुण इस चीज नूं लैके जेड़े विरोधी धिर नूं वी रोस पाया जाएगा। जे कल नूं मीटिंग हुंदी है ते बकायदा तौर ते उत्थे भी मुद्दा उठेगा, भाई तूं इस्तीफा दित्ता सी वापस हो गया, की प्रॉब्लम सी इहदी जी। कारण सिर्फ इह आ कि नवा हाउस अजे कार्यशील नहीं होया। नवे हाउस दे विच दो मेंबरां दी नियुक्ति बाकी है। एक नियुक्ति जिहड़े चुने गए सी, पंज जिहड़ियां कढ़ियां सी उदों जिहड़ियां गईआं सीगीआं पर्चियां सिंघ सभावां दीआं, उहनां दे विच एक प्रधान बचा ते चार प्रधान जिहड़े सिंघ सभावां दे उह चढ़ाई कर चुके ने। इस करके एक होर जिहड़ा चुनना वा, इहनां ने फिर पर्ची कढ़नी है 5 तरीक नूं। नाल जिहड़ी आ एग्जीबिशन जिहड़ा भेजिआ हरजिंदर सिंह धामी दे नां, उहनूं प्रवानगी दित्ती जाएगी। ਉਦੋਂ ਬਾਅਦ 15 ਦਿਨਾਂ ਦੇ ਵਿੱਚ ਵਿੱਚ ਫਿਰ ਚੋਣ ਕਮਿਸ਼ਨ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਮੀਟਿੰਗ ਬੁਲਾ ਕੇ ਤੇ ਪ੍ਰਧਾਨਗੀ ਤੇ ਬਾਕੀ ਉਹਦੇ ਦਾ ਚੋਣ ਕਰ ਸਕਦਾ। ਲੇਕਿਨ ਉਹਨੂੰ ਰੋਕਣ ਵਾਸਤੇ ਇਹ ਉਹੀ ਬਹਾਨਾ ਲਾਉਣਗੇ ਵੀ ਜਿਹੜੀ ਪਹਿਲੀ ਪਰਚੀ ਕੱਢੀ ਸੀ ਉਹਦਾ ਕੇਸ ਅੱਜ ਵੀ ਅਦਾਲਤ ਚੱਲਦਾ, ਪਹਿਲਾਂ ਉਹਦਾ ਨਿਪਟਾਰਾ ਕੀਤਾ ਜਾਵੇ ਤੇ ਫਿਰ ਤੁਸੀਂ ਚੋਣ ਕਰ ਸਕਦੇ ਹੋ ਜੀ। ਆਪਣੀ ਪ੍ਰਧਾਨਗੀ ਬਣਾਈ ਰੱਖਣ ਵਾਸਤੇ ਉਹ ਕੁਝ ਵੀ ਕਰ ਸਕਦਾ ਸੱਸਾ ਜੀ। ਜੀ ਅੱਛਾ, ਮੈਂ ਜਾਂਦਾ ਜਾਂਦਾ ਪਿਆ ਤੁਹਾਡੇ ਨਾਲ ਅਗਲੀ ਖਬਰ ਕਰਨ ਤੋਂ ਕਰ ਲਾ। ਮੈਂ ਹੁਣੇ ਹੁਣੇ ਪੋਸਟ ਪੜ੍ਹ ਰਿਹਾ ਜੀ ਹਰਿਆਣਾ ਨਾ ਸੋਰੀ ਹਿਮਾਚਲ ਟੂਰਿਜ਼ਮ ਦੀ। ਉਹ ਕਹਿੰਦੇ ਆ ਜੀ ਵੀ ਏਅਰਪੋਰਟ ਲਈ ਜਿਹੜਾ ਵੋਲਵੋ ਬੱਸ ਜਿਹੜੀ ਹੈ ਉਹ ਚਲਾਤੀ ਹੈ, ਅਤੇ ਏਅਰਪੋਰਟ ਦਾ ਜਿਹੜਾ ਕਿਰਾਇਆ ਵੀ 450 ਰੁਪਈਆ ਰੱਖਿਆ ਉਹਨਾਂ ਨੇ ਵੋਲਵੋ ਦਾ ਸ਼ਿਮਲੇ ਤੋਂ। ਨਾ ਜੀ ਸ਼ਿਮਲੇ ਤੋਂ, ਸ਼ਿਮਲਾ ਚੰਡੀਗੜ੍ਹ ਏਅਰਪੋਰਟ ਵੋਲਵੋ ਸਰਵਿਸ ਇਹ ਸ਼ੁਰੂ ਹੋ ਗਈ ਹੈ। ਰੂਟ ਹੈ ਜੀ ਸ਼ਿਮਲਾ ਸੋਲਨ ਟ੍ਰਿਬਿਊਨ ਚੌਂਕ ਚੰਡੀਗੜ੍ਹ ਏਅਰਪੋਰਟ। ਅੱਛਾ ਚੰਡੀਗੜ੍ਹ ਏਅਰਪੋਰਟ ਤੱਕ ਗਈ ਹੈ, ਠੀਕ ਹੈ ਜੀ। ਚੰਡੀਗੜ੍ਹ ਏਅਰਪੋਰਟ ਹਾਂ ਚੰਡੀਗੜ੍ਹ ਏਅਰਪੋਰਟ, ਪਰ ਜੇ ਚੰਡੀਗੜ੍ਹ ਏਅਰਪੋਰਟ ਵੀ ਜਾ ਸਕਦੀ ਤਾਂ ਅੱਗੇ ਵੀ ਜਾ ਸਕਦੀਆਂ ਨੇ। ਆਹ ਚੀਜ਼ ਹੈ, ਪਹਿਲਾਂ ਹਰਿਆਣਾ ਦੀ ਜਾਂਦੀ ਹੁੰਦੀ ਸੀਗੀ। ਚਲੋ ਮੈਨੂੰ ਭੁਲੇਖਾ ਪੈ ਗਿਆ ਸੀ, ਮਾਫ਼ੀ ਚਾਹੁੰਦੇ ਕਿਉਂਕਿ ਖਬਰ ਕਰਦੇ ਕਰਦੇ ਹੀ ਪੜ੍ਹੀ ਹੈ, ਕਿਉਂਕਿ ਏਅਰਪੋਰਟ ਲਈ ਰਵਾਨਾ ਉਹ ਬਾਅਦ ਦੇ ਵਿੱਚ ਅੱਗੇ ਡਿਟੇਲ ਪੜ੍ਹੀ ਮੈਂ। ਅਤੇ ਚਲੋ, ਅਤੇ ਲੋਕਾਂ ਦੇ ਹੁਕਮ ਦੇ ਸਿਸਟਮ ਬਦਲਣ ਲਈ ਲੜ ਰਹੇ ਹਾਂ ਚੋਣ ਰਾਜੇਵਾਲ ਨੇ ਕਿਹਾ, ਅਤੇ ਉੱਧਰ 22 ਕਿਸਾਨ ਜਥੇਬੰਦੀਆਂ ਅਤੇ ਆਗੂਆਂ ਦਾ ਜਿਹੜਾ ਉਹ ਆੜ੍ਹਤੀਆਂ ਨੇ ਵੀ ਜਿਹੜਾ ਸਨਮਾਨ ਕੀਤਾ ਜੀ। ਦੇਖੋ ਰਾਜੇਵਾਲ ਸਾਹਿਬ ਨੇ ਜ਼ਰੂਰ ਕਿਹਾ ਜੀ, ਰਾਜੇਵਾਲ ਸਾਹਿਬ ਕਹਿੰਦੇ ਲੋਕਾਂ ਨੇ ਸਾਨੂੰ ਹੁਕਮ ਕੀਤਾ ਸੀ ਇਸ ਸਿਸਟਮ ਨੂੰ ਬਦਲਣ ਦੀ ਲੋੜ ਆ ਜੀ। ਤੇ ਦੋ ਤਿੰਨ ਪਾਰਟੀ ਉਹੀ ਕਾਂਗਰਸ ਤੇ ਕਦੀ ਅਕਾਲੀ ਤੇ ਕਾਂਗਰਸ ਤੇ ਕਦੀ ਆਖੀ, ਜੋ ਪਾਰਟੀਆਂ ਮਾਂ ਕਰਪਟ ਹੋ ਚੁੱਕੀਆਂ ਤੇ ਉਹ ਸੂਬੇ ਦਾ ਕੁਛ ਨੀ ਸਵਾਰਦੀਆਂ, ਸਗੋਂ ਵਿਗਾੜਦੀਆਂ ਨੇ, ਲੁੱਟ ਤੋਂ ਸਵਾਈ ਕੁਛ ਨੀ ਕਰਦੀਆਂ। ਉਹਨਾਂ ਨੇ ਕਿਹਾ ਉਹ ਸ਼ਰਾਬ ਵੰਡ ਕੇ, ਪੈਸੇ ਵੰਡ ਕੇ, ਹੋਰ ਕਈ ਪ੍ਰਕਾਰ ਦੇ ਲਾਲਚ ਦੇ ਕੇ ਵੋਟਾਂ ਲੈ ਲੈਂਦੇ ਆ ਜੀ, ਤੇ ਮੁੜ ਕੇ ਫਿਰ ਜੇ 10 ਰੁਪਏ ਖਰਚ ਕੀਤੇ ਤੇ 1000 ਰੁਪਏ ਪੂਰਾ ਕਰਦੇ ਆਪਾਂ। ਇਸ ਕਰਕੇ ਸਾਨੂੰ ਲੋਕਾਂ ਨੇ ਇੰਨੀ ਗੱਲ ਕਹੀ ਵੀ ਤੁਸੀਂ ਆਓ, ਤੇ ਫਿਰ ਉਹਨਾਂ ਇਤਿਹਾਸ ਦਾ ਹਵਾਲਾ ਦਿੰਦਿਆਂ ਕਿਹਾ ਇੰਨੀ ਗੱਲ ਪਈ ਪੰਜਾਬ ਦੇ ਲੋਕਾਂ ਨੂੰ ਜਿਹੜਾ ਆਪਣੇ ਪਿਛਲਾ ਜਿਹੜਾ ਇਤਿਹਾਸ ਉਹ ਜਰੂਰ ਫਰੋਲਣਾ ਚਾਹੀਦਾ। ਇਹ ਵੀ ਸਾਡੀ ਇੱਕ ਆਜ਼ਾਦੀ ਹੈ, ਸਾਡੀ ਲੜਾਈ ਵੀ ਆਜ਼ਾਦੀ ਦੀ ਇੱਕ ਹੈਗੀ ਆ। ਬਿਲਕੁਲ, ਇਹਨਾਂ ਜੋਕਾਂ ਕੋਲ ਆਜ਼ਾਦੀ ਦੀ ਲੜਾਈ ਹੈ, ਪਹਿਲਾਂ ਤਾਂ ਅਸੀਂ ਅੰਗਰੇਜ਼ਾਂ ਕੋਲ ਲੜਾਈ ਸੀ, ਹੁਣ ਜੋਕਾਂ ਕੋਲ ਲੜਾਈ ਦੀ ਹੈ। ਉਹ ਸਾਡੀ ਆਜ਼ਾਦੀ ਦੀ ਲੜਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਜਿਹੜਾ ਸੀ ਘੱਟੋ ਘੱਟ 90% ਹਿੱਸਾ ਪਾਇਆ, ਕਿਉਂਕਿ 93 ਸਾਡੇ ਸ਼ਹੀਦ ਦੇ ਸੂਚੀਆਂ ਦੇ ਵਿੱਚੋਂ 97% ਅਸੀਂ ਜਿਹੜੇ ਜੇਲ੍ਹ ਗਏ 100 ਦੇ ਵਿੱਚੋਂ। ਇਸੇ ਕਰਕੇ ਬੜਾ ਵੱਡਾ ਯੋਗਦਾਨ ਪਾਇਆ ਜਿਹੜੀ ਜਿਹੜੀ ਚੀਜ਼ ਨੂੰ ਰੱਖ ਕੇ, ਤੇ ਹੁਣ ਅਸੀਂ ਜੋਕਾਂ ਤੋਂ ਆਜ਼ਾਦ ਕਰਾਉਣਾ ਕਿਸੇ ਤਰੀਕੇ ਨਾਲ। ਇਸ ਕਰਕੇ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਵੀ ਵੋਟਾਂ ਜਿਹੜੀਆਂ ਤੁਸੀਂ ਜਿਹੜੀਆਂ ਵਾ ਕਿਸਾਨ ਸੰਯੁਕਤ ਸਮਾਜ ਮੋਰਚੇ ਨੂੰ ਪਾਇਓ। ਉਹਨਾਂ ਕਿਹਾ ਜੀ ਦਿੱਲੀ ਦੀ ਗੱਲ ਕੀਤੀ, ਉਹਨਾਂ ਨੇ ਕਹਿੰਦਾ ਦਿੱਲੀ ਕੋਈ ਪਹਿਲੀ ਵਾਰੀ ਫਤਿਹ ਨਹੀਂ ਕੀਤੀ, ਦਿੱਲੀ ਪਹਿਲਾਂ ਫਤਿਹ ਕੀਤੀ ਜੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਟਾਈਮ ਸੀ ਤੇ ਬਕਾਇਦਾ ਤੌਰ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਜੀ ਸਰਹੰਦ ਦੀ ਇੱਟ ਨੈੱਟ ਖੜਕਾ ਦੀ, ਜੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਵਜ਼ੀਰਖਾਂ ਮਾਰਿਆ ਗਿਆ, ਤੇ ਜਿਹੜਾ ਸੱਚਾ ਨੰਦ ਸੀ ਉਹਦੇ ਨੱਕ ਚ ਨਕੇਲ ਪਾ ਕੇ ਜਿਹੜੇ ਛੁਕਮਾਇਆ ਗਿਆ ਜੀ ਜੀ। ਇਸ ਕਰਕੇ ਜਿਹੜਾ ਸੀ ਉਹਨਾਂ ਕਿਹਾ ਵੀ ਉਹ ਤੇ ਕੀਤੀ, ਜੇਕਰ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜੀਆ ਤੇ ਸੱਤਾ ਜੱਸਾ ਸਿੰਘ ਅਹਲੂਵਾਲੀਆ, ਇਹਨਾਂ ਸਰਦਾਰਾਂ ਨੇ ਦਿੱਲੀ ਫਤਿਹ ਕੀਤੀ, ਜਾ ਕੇ ਲਾਲ ਕਿਲ੍ਹੇ ਝੰਡਾ ਚ ਲਾਇਆ ਸੀ,
ਤੇ 300 ਸਾਲ ਬਾਅਦ ਇੱਕ ਵਾਰੀ ਫਿਰ ਦਿੱਲੀ ਫਤਿਹ ਜਿਹੜੀ ਕਿਸਾਨਾਂ ਨੇ ਕੀਤੀ ਆ ਸਾਰੇ ਸਮੁੱਚੇ ਕਿਸਾਨਾਂ ਨਾਲ। ਇਸ ਕਰਕੇ ਜੇ ਅਸੀਂ ਦਿੱਲੀ ਫਤਿਹ ਕਰ ਸਕਦੇ ਤੇ ਪੰਜਾਬ ਫਤਿਹ ਕਰਨਾ ਪਈ ਜਿਹੜੀ ਸਾਡੀ ਕੁਛ ਵਿਧਾਨ ਸਭਾ ਤੋਂ ਵੱਡੀ ਨਹੀਂ ਗੱਲ ਹੈਗੀ, ਤੁਸੀਂ ਵੋਟਾਂ ਸਾਨੂੰ ਪਾਓ, ਵੋਟਾਂ ਪਾਓ ਤੁਸੀਂ ਸਾਨੂੰ ਇਹਦੇ ਤੋਂ, ਅਸੀਂ ਤੁਹਾਨੂੰ ਜਿਹੜੀ ਦਿੱਲੀ ਫਤਿਹ ਕਰਕੇ ਵਿਖਾਵਾਂ, ਪੰਜਾਬ ਫਤਿਹ ਕਰਕੇ ਕਿਵੇਂ ਮਤਲਬ ਕਰਨਾ ਵਾ। ਜੀ ਜੀ, ਜਿਹੜੇ ਸਾਡੇ ਧਰਮ ਗੁਰੂ ਡਾਕਟਰ ਸੁਲੇਮਾਨ ਸਿੰਘ ਬੜੇ ਬੜੀ ਸੇਵਾ ਕੀਤੀ ਉਹਨਾਂ ਨੇ, ਉਹ ਇਲੈਕਸ਼ਨ ਦੇ ਬੜਾ ਹਾਮੀ ਜਿਹਨੇ ਵੀ ਕਿਸਾਨਾਂ ਨੂੰ ਲੜਨੀ ਚਾਹੀਦੀ ਹੈ। ਉਹਨਾਂ ਕਿਹਾ ਜੀ ਪਹਿਲਾਂ ਅਸੀਂ ਪ੍ਰਚਾਰ ਕੀਤਾ ਜਾ ਕੇ ਤੇ ਬੰਗਾਲ ਫਤਿਹ ਕੀਤਾ ਤਾਂ ਅਸੀਂ ਪੰਜਾਬ ਫਤਿਹ ਕਰਨਾ। ਇਸੇ ਤਰ੍ਹਾਂ ਜਿਹੜੇ ਰੁਲਦੂ ਸਿੰਘ ਮਾਨਸਾ ਵਾ ਉਹਨਾਂ ਨੇ ਵੀ ਕਿਹਾ ਜੀ ਵੇਖੋ ਜਿਹੜਾ ਸੰਯੁਕਤ ਸਮਾਜ ਮੋਰਚਾ ਵਾ ਉਹ ਨਾਰਾ ਲਾਉਂਦਾ ਪਏ ਸੀ ਸੰਯੁਕਤ ਖੰਡ ਮੋਰਚੇ ਤੋਂ ਸਮਾਜ ਸੰਯੁਕਤ ਸਮਾਜ ਹੋ ਗਿਆ ਤੇ ਸਾਡੀ ਰਾਜਨੀਤਿਕ ਪਾਰਟੀ ਹੈ ਅਕਾਲੀ ਦਲ ਜਿਹੜਾ ਕਾਂਗਰਸ ਤੇ ਬੀਜੇਪੀ ਜਿਹੜੀ ਇਹਨਾਂ ਨੂੰ ਵੋਟ ਦੇਣਾ ਸਮਝਦਾ ਮਤਲਬ ਉਹ ਤੁਹਾਡੀ ਉਂਗਲੀ ਕੱਟਣ ਦਾ ਵਾ। ਜੀ ਜੀ, ਜਿਹੜੀ ਉਂਗਲੀ ਦਾ ਤੁਸੀਂ ਲਵਾ ਕੇ ਉਹਨੇ ਸਹੀ ਲੋਕ ਆਉਂਦੇ ਹੋ ਤਾਂ ਮਤਲਬ ਉਂਗਲੀ ਕਟਾ ਕੇ ਆਉਂਦੇ ਹੋ ਤੁਸੀਂ। ਇਸ ਕਰਕੇ ਰਾਜੇਵਾਲ ਸਾਹਿਬ ਜਿੱਥੇ ਵੀ ਕਹਿਣਗੇ ਉੱਥੇ ਅਸੀਂ ਵੋਟ ਆਪਣੀ ਪਾਵਾਂਗੇ ਤੇ ਉਹਨਾਂ ਨੂੰ ਅਸੀਂ ਆਪਣੀ ਮੁੱਖ ਮੰਤਰੀ ਬਣਾਵਾਂਗੇ। ਜੀ, ਤੇ ਜਿਹੜੇ ਕਾਦੀਆਂ ਸਾਹਿਬ ਨੇ ਹਰਮੀਤ ਸਿੰਘ ਕਾਦੀਆਂ ਉਹਨੇ ਕਿਹਾ ਸਿਸਟਮ ਬਦਲ ਦੀ ਬਹੁਤ ਸਖ਼ਤ ਲੋੜ ਆ, ਸਿਸਟਮ ਬਦਲਣ ਵਾਸਤੇ ਅਸੀਂ ਆਏ ਹਾਂ, ਅਸੀਂ ਚਾਹੁੰਦੇ ਵੀ ਵੋਟਾਂ ਸਾਨੂੰ ਪਾਓ ਤੇ ਜਿਹੜਾ ਇੱਕ ਵਾਰੀ ਦਿੱਲੀ ਫਤਿਹ ਕੀਤੀ ਹੁਣ ਪੰਜਾਬ ਵੀ ਫਤਿਹ ਕਰ ਦਈਏ, ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਸਾਨੂੰ ਲੁੱਟਦੀਆਂ ਵੀ ਆ ਤੇ ਕੁੱਟਦੀਆਂ ਵੀ ਆ, ਇਹਨੂੰ ਲਾਂਭੇ ਕੀਤਾ ਜਾਵੇ ਜੀ। ਬਿਲਕੁਲ, ਲੋੜ ਤਾਂ ਹੈ ਜੀ। ਪਾਸੇ ਆਰਤੀ ਨੂੰ ਕੀ ਕੀਤਾ ਜੀ? ਆੜ੍ਹਤੀਆਂ ਨੇ ਬਕਾਇਦਾ ਤੌਰ ਤੇ ਇੱਕ ਸਮਾਗਮ ਕੀਤਾ ਉੱਥੇ ਅਨਾਜ ਮੰਡੀ ਦੇ ਵਿੱਚ। ਜੀ, ਉਸ ਅਨਾਜ ਮੰਡੀ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੇ ਸਿੰਘੂ ਬਾਰਡਰ ਤੇ ਸੰਘਰਸ਼ ਕਰਦੇ ਕਿਸਾਨ ਸੀ ਉਹਨਾਂ ਨੂੰ ਮੈਡੀਕਲ ਸਹੂਲਤ ਵੀ ਦਿੱਤੀ, ਉਹਨਾਂ ਨੇ ਕਹਿੰਦੇ ਬੜਾ ਕੁਛ ਕੀਤਾ ਸੀ ਉੱਥੇ ਉਹਨਾਂ ਦੇ ਵਾਸਤੇ। ਤੁਹਾਨੂੰ ਪਤਾ ਹੋਇਆ ਜਦੋਂ ਮੋਰਚਾ ਲੱਗਾ ਸੀਗਾ ਉਦੋਂ ਕਈ ਆੜ੍ਹਤੀਆਂ ਦੇ ਉੱਤੇ ਜਿਹੜੇ ਸੀ ED ਰੇਡ ਹੋਏ ਸੀ। ਬਿਲਕੁਲ ਹੋਏ ਸੀਗੇ, ਇਨਕਮ ਟੈਕਸ ਰੇਡ ਹੋਏ ਸੀਗੇ, ਉਹ ਇਸੇ ਕਰਕੇ ਰੇਡ ਹੋਏ ਸੀ ਇਹਨਾਂ ਤੇ ਇਹਨੂੰ ਭਜਾਈਏ। ਉਦੋਂ ਉਹਨਾਂ ਨੇ ਕਹਿ ਤਾ ਸੀ ਕਿਸਾਨਾਂ ਨੂੰ ਭਾਈ ਤੁਸੀਂ ਸਾਨੂੰ ਕੁਛ ਨਾ ਕਹੋ, ਅਸੀਂ ਆਪਾਂ ਆਪਣੇ ਜਿੱਤਾਂਗੇ, ਤੁਸੀਂ ਆਪਣਾ ਮੋਰਚਾ ਚਲਾਓ, ਅਸੀਂ ਸਾਨੂੰ ਕੁਛ ਨਾ ਕਹਾਉਣ ਵਾਸਤੇ ਹੁਣ ਠੀਕ ਹੈ। ਉਹਨਾਂ ਆਪਣਾ ਮੌਕਾ ਸੰਭਾਲਿਆ। ਹੁਣ ਇਹਨਾਂ ਨੇ ਕੀ ਕੀਤਾ ਵੀ ਆੜ੍ਹਤੀਆਂ ਨੇ ਇਕੱਠੇ ਹੋ ਕੇ ਬਕਾਇਦਾ ਤੌਰ ਤੇ ਜਿਹੜੀ ਸੀ ਪੰਜਾਬ ਆੜ੍ਹਤੀ ਫੈਡਰੇਸ਼ਨ ਉਹਨਾਂ 22 ਜਥੇਬੰਦੀਆਂ ਜਿਹੜੀਆਂ ਬਕਾਇਦਾ ਤੌਰ ਤੇ ਇਲੈਕਸ਼ਨ ਚ ਭਾਗ ਰਹੀਆਂ ਉਹਨਾਂ ਦੇ ਲੀਡਰ ਨੂੰ ਜਿਹੜਾ ਫਖਰੇ ਪੰਜਾਬ ਦਾ ਜਿਹੜਾ ਅਵਾਰਡ ਦਿੱਤਾ ਜੀ, ਇੱਕ ਇੱਕ ਨੂੰ ਅਵਾਰਡ ਦੇ ਕੇ ਸਨਮਾਨਿਤ ਕੀਤਾ ਵਾ। ਉੱਥੇ ਵੀ ਉਹਨਾਂ ਨੇ ਕਿਹਾ ਕਿ ਵੇਖੋ ਜੀ ਸਾਡਾ ਜਿਹੜਾ ਇਤਿਹਾਸ, ਰਾਜੇਵਾਲ ਸਾਹਿਬ ਨੇ ਕਿਹਾ ਉੱਥੇ ਕਿ ਸਾਡਾ ਇੱਕ ਜਿਹੜਾ ਪੰਜਾਬ ਦਾ ਜਿਹੜਾ ਸੁਨਹਿਰੀ ਇਤਿਹਾਸ ਰਿਹਾ ਵਾ ਜੀ, ਅਸੀਂ ਉਸ ਸੁਨਹਿਰੀ ਇਤਿਹਾਸ ਨੂੰ ਫਿਰ ਸੁਰਜੀਤ ਕਰਨਾ ਵਾ, ਹਮੇਸ਼ਾ ਅਸੀਂ ਹੱਕ ਸੱਚ ਵਾਸਤੇ ਜਿਹੜੇ ਉਹ ਲੜਦੇ ਰਹੇ ਹਾਂ, ਇਹ ਵੀ ਸਾਡੀ ਹੱਕ ਸਖ਼ਤ ਇਨਸਾਫ਼ ਦੀ ਲੜਾਈ ਹੈ। ਅਸੀਂ ਸਾਰੇ ਵੀਰਾਂ ਨੂੰ ਕਹਿੰਦੇ, ਪੰਜਾਬ ਵਾਸੀਆਂ ਨੂੰ ਕਹਿੰਦੇ ਵੀ ਵੋਟਾਂ ਸਾਨੂੰ ਪਾਇਆ ਤੁਸੀਂ ਜੀ। ਉਹਨਾਂ ਵੀ ਗੱਲ ਕਹੀ ਵੀ ਕੇਜਰੀਵਾਲ ਸ਼ੱਕ ਆਪਣੇ ਜਿਹੜੀ ਉਹ ਕੱਛਾ ਵਜਾਈਏ ਵੀ ਮੈਂ ਜਿੱਤ ਗਿਆ ਦਿੱਲੀ ਦੇ ਚੰਡੀਗੜ੍ਹ ਦੇ ਵਿੱਚ ਨਾ, ਬਿਲਕੁਲ 40 ਜਿਹੜੀ 14 ਸੀਟਾਂ ਮਿਲੀਆਂ ਉਹਨੂੰ ਇਹਦੇ ਕਰਕੇ ਨੀ ਮਿਲੀਆਂ, ਉਹ ਸਿਰਫ ਕਿਸਾਨ ਮੋਰਚੇ ਦੇ ਕਰਕੇ ਮਿਲੀਆਂ ਜੀ, ਜਿਹੜੀ ਕਾਂਗਰਸ ਦੇ ਖਿਲਾਫ਼ ਸੀ ਤੇ ਬੀਜੇਪੀ ਦੇ ਖਿਲਾਫ਼ ਸੀ, ਇਸ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਉਹਨੂੰ। ਹੋਰ ਦਾ ਕੋਈ ਕਾਰਨ ਨੀ ਹੈਗਾ, ਇਹ ਆਪਣੀ ਇਕੱਠਾ ਵਜਾਈ ਜਾਂਦਾ ਤੇ ਵਜਾਈ ਜਾਵੇ, ਲੇਕਿਨ ਇਹ ਸਿਰਫ ਜੋ ਹੋਇਆ ਵਾ ਕਿਸਾਨਾਂ ਕਰਕੇ ਹੋਇਆ, ਕਿਸਾਨਾਂ ਨੇ ਵੋਟਾਂ ਪਾ ਕੇ ਕਾਮਯਾਬ ਕੀਤਾ ਉਹਨਾਂ ਨੂੰ ਜੀ ਜੀ। ਇਸ ਕਰਕੇ ਉਹਨਾਂ ਨੇ ਇੱਕ ਫਿਰ ਕਿਹਾ ਵੀ ਵੋਟਾਂ ਜਿਹੜੀਆਂ ਵਾ ਜਿਹੜਾ ਸਾਡਾ ਸੰਯੁਕਤ ਸਮਾਜ ਮੋਰਚਾ ਦੇ ਉਮੀਦਵਾਰ ਨੂੰ ਪਾਈ ਜਾਵੇ। ਉਹਨਾਂ ਨੇ ਇੰਨੀ ਗੱਲ ਕੀਤੀ ਵੀ 117 ਸੀਟਾਂ ਦੇ ਉੱਤੇ ਅਸੀਂ ਉਮੀਦਵਾਰ ਖੜੇ ਕਰਾਂਗੇ। ਜਦੋਂ ਪੱਤਰਕਾਰ ਨੇ ਪੁੱਛਿਆ ਜੀ ਤੁਹਾਡੇ ਕੋਲ ਉਮੀਦਵਾਰ ਹੈਗੇ, ਕਹਿੰਦਾ ਮੇਰੇ ਕੋਲ 234 ਹੈਗੇ, 117 ਦੀ ਗੱਲ ਕਰਦੇ ਹੋ, ਸਾਡੇ ਕੋਲ ਉਮੀਦਵਾਰ ਹੈਗੇ ਆ, ਲੇਕਿਨ ਨਿਰਭੈਰ ਸਿੰਘ ਢੁੱਡੀ ਕੇ ਜਿਹੜੇ ਕਿਸ਼ਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਆ, ਉਹਨਾਂ ਨੇ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਨੂੰ ਕਿਹਾ ਵੀ ਭਾਈ ਰਾਜੇਵਾਲ ਸਾਹਿਬ ਤੁਸੀਂ ਚੋਣ ਨਾ ਲੜੋ, ਇਹ ਸਾਡੇ ਜਿਹੜਾ ਸਾਡਾ ਕਿਸਾਨੀ ਦਾ ਸੰਕਲਪ ਆ ਉਹਦੇ ਖਿਲਾਫ ਆ, ਤੇ ਅਸੀਂ ਤੁਹਾਡੀ ਸਪੋਰਟ ਨਹੀਂ ਕਰ ਸਕਦੇ ਇਲੈਕਸ਼ਨ ਤੁਸੀਂ ਲੜੋਗੇ, ਕਿਉਂਕਿ 10-12 ਜਥੇਬੰਦੀਆਂ ਜਿਹੜੀਆਂ ਉਹ ਖਿਲਾਫ਼ ਨੇ, 3 ਕੁ ਜਥੇਬੰਦੀਆਂ ਜੋ ਹੋਰ ਵੀ ਉਸ ਵਟੇ ਲੈ ਰਹੀਆਂ ਸ਼ਾਇਦ ਉਹ ਵੀ ਸਾਥ ਛੱਡ ਦੇਣ, ਤੇ ਫਿਰ ਸ਼ਕਤੀ ਜੋ ਘਟੂਗੀ ਤੇ ਫਿਰ ਤੁਹਾਨੂੰ ਪਤਾ ਹੀ ਹੋਣਾ ਕਿ ਜੀ। ਤੇ ਕਹਿੰਦੇ ਮਜੀਠੀਆ ਸਾਹਿਬ ਬੜੇ ਵਾਰੀ ਚਰਚਾ ਹੋ ਰਹੀ ਹੈ ਕਿ ਆਪਦੀ ਚੰਮ ਬਚਾਉਣ ਨੂੰ ਕਹਿੰਦੇ ਫੁੱਲ ਨਾ ਹੱਥ ਚ ਫੜ ਲੈਣ ਤੱਕੜੀ ਛੱਡ ਕੇ। ਬਿਲਕੁਲ ਕਰ ਸਕਦੇ ਜੀ, ਬਿਲਕੁਲ ਸਕਦੇ, ਨਾਲੇ ਤੁਸੀਂ ਵੇਖੋ ਨਾ ਉਹ ਤੇ ਹੁਣ ਜਦੋਂ ਸੱਤਾ ਲੈਣੀ ਸੀ ਤੇ ਉਹ ਇਸ ਪਾਸੇ ਆਇਆ ਜੀ, ਤੇ ਬੇਸਿਕਲੀ ਤੇ ਪਰਿਵਾਰ ਦਾ ਹਮੇਸ਼ਾ ਉਹਨਾਂ ਦਾ ਹੱਕ ਦੇਣ ਰਿਹਾ। ਜੇ ਇਹਨਾਂ ਦਾ ਪੜਦਾਦਾ ਸੀ ਸੁੰਦਰ ਸਿੰਘ ਮਜੀਠੀਆ ਉਹ ਅੰਗਰੇਜ਼ਾਂ ਦਾ ਰਿਹਾ, ਜੇ ਇਹਨਾਂ ਦਾ ਦਾਦਾ ਸੀ ਰਿਹਾ ਕਾਂਗਰਸ ਸਰਕਾਰ ਦਾ ਤੇ ਮੰਤਰੀ ਵੀ ਰਿਹਾ, ਫਿਰ ਇਹਨਾਂ ਦਾ ਫਾਦਰ ਸੀ ਉਹ ਵੀ ਕਾਂਗਰਸ ਚ ਰਹਿ, ਉਹ ਅੱਜ ਪੁੱਛ ਕੇ ਵੇਖੋ ਕਦੇ ਮੈਂ ਕਾਂਗਰਸੀ ਹੈ ਜੀ। ਇਹ ਇਸ ਪਾਸੇ ਆ ਗਏ
ਜਦੋਂ ਇਹ ਇਸ ਪਾਸੇ ਆ ਗਏ ਤੇ ਇਹਨਾਂ ਨੇ ਹੁਣ ਇਹਨਾਂ ਦੀ ਮਜਬੂਰੀ ਸੀ ਜਾਂ ਮਜਬੂਰੀ ਲੈ ਲਓ ਜਾਂ ਸੋਚਿਆ ਵੀ ਮੰਤਰੀ ਬਣ ਜਾਂਗੇ ਸੰਤਰੀ ਬਣ ਜਾਂਗੇ ਵਿਧਾਇਕ ਬਣ ਜਾਂਗੇ ਉੱਥੇ ਦੀ ਮਿਲਦਾ ਕੁਛ ਨਹੀਂ ਹੈਗਾ ਲੇਕਿਨ ਇਹ ਹਾਕਮ ਤੇ ਨਰ ਹੈ ਇਸ ਵੇਲੇ ਦੇਸ਼ ਦੀ ਹਾਕਮ ਬੀਜੇਪੀ ਹੈ ਪਿੱਛੇ ਤੇ ਚਰਚਾ ਚੱਲੀ ਸੀ ਵੀ ਆਪਣੀ ਖੱਲ ਬਚਾਉਣ ਦੀ ਖਾਤਰ ਉਹ ਬੀਜੇਪੀ ਚ ਵੀ ਸ਼ਾਮਲ ਹੋ ਸਕਦੇ ਆ ਲੇਕਿਨ ਗਜਿੰਦਰ ਸਿੰਘ ਸਖਾਵਤ ਵਾਲਾ ਬਿਆਨ ਆ ਜਾਇਆ ਉਹ ਵੀ ਕਈ ਪ੍ਰਕਾਰ ਦੇ ਸੰਕੇਤ ਕਰਦਾ ਵਾ ਜੀ ਉਹਨਾਂ ਕਿਹਾ ਕੋਈ ਵੀ ਦਾਗੀ ਵਿਅਕਤੀ ਲੀਡਰ ਜਿਹੜਾ ਵਾ ਉਹ ਬੀਜੇਪੀ ਸ਼ਾਮਲ ਨਹੀਂ ਕੀਤਾ ਜਾਏਗਾ ਅੱਛਾ ਜੀ ਤੁਹਾਨੂੰ ਪਤਾ ਹੋਏਗਾ 2014 ਦੇ ਵਿੱਚ ਜਦੋਂ ਬਕਾਇਦਾ ਤੌਰ ਤੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀਗੀਆਂ ਜੀ ਤੇ ਮੋਦੀ ਸਾਹਿਬ ਨੇ ਪਹਿਲਾਂ ਕੀ ਕਿਹਾ ਸੀ ਉਹਨੇ ਕਿਹਾ ਵੀ ਆ ਜਿਹੜੇ ਐਮ ਐਲ ਏ ਦੇ ਤੇ ਸਾਡੇ ਜਿਹੜੇ ਹੈਗੇ ਆ ਸੰਸਦ ਮੈਂਬਰ ਇਹਨਾਂ ਦੇ ਕੇਸ ਚੱਲਦੇ ਆ ਨਾ ਜੀ ਇਹਨਾਂ ਵਾਸਤੇ ਸਪੈਸ਼ਲ ਸਪੈਸ਼ਲ ਕੋਰਟ ਬਣਾਈਆਂ ਜਾਣਗੀਆਂ ਫਾਸਟ ਟਰੈਕ ਬਣਾਈਆਂ ਜਾਣਗੀਆਂ ਉਹਨਾਂ ਦੇ ਵਿੱਚ ਜਿਹੜਾ ਬੰਦਾ ਜੇ ਕੋਈ ਕ੍ਰਾਈਮ ਕੀਤਾ ਉਹ ਜੇਲ੍ਹ ਜਾਊਗਾ ਤੇ ਜਿਹਦੇ ਖਿਲਾਫ਼ ਗਲਤ ਕੇਸ ਦੀ ਕਦੋਂ ਵਧੀਆ ਹੋਊਗਾ ਜੀ ਇੱਕ ਸਾਲ ਚ ਅਸੀਂ ਪ੍ਰਕਿਰਿਆ ਪੂਰੀ ਕਰ ਲਾਂਗੇ ਲੇਕਿਨ ਪ੍ਰਕਿਰਿਆ ਪੂਰੀ ਕਰਨ ਦੀ ਬਜਾਏ ਜੇ 183 ਬੰਦੇ ਕੈਂਟਰ ਸੀ ਨਾ ਆਪਣੇ ਆਪਣੇ 2014 ਚ ਅੱਜ ਉਹਨਾਂ ਦੀ ਲੇਖਾ 200 ਉੱਪਰ ਚਲੀ ਗਈ ਉਹਨਾਂ ਦਾ ਅਸੀਂ ਕੁਛ ਕੀਤਾ ਨੀ ਗਾ ਤੇ ਸ਼ਖਾਵਤ ਸਾਹਿਬ ਤੁਸੀਂ ਇਸ਼ਾਰਾ ਕੀਤਾ ਤੁਹਾਡੀ ਗੱਲ ਠੀਕ ਆ ਲੇਕਿਨ ਤੁਹਾਡੀ ਹਾਈਕਮਾਂਡ ਤੇ ਕਦੀ ਵਹਿੰਦੀ ਨੀ ਮਨਜਿੰਦਰ ਸਿੰਘ ਸਿਰਸੇ ਦੇ ਖਿਲਾਫ਼ 7 ਕੇਸ ਚੱਲਦੇ ਆ ਜੀ 3 ਬਾਹਰ ਦੇ ਤੇ 4 ਬਕਾਇਦਾ ਤੌਰ ਤੇ ਦਿੱਲੀ ਕਮੇਟੀ ਦੇ ਘਪਲੇ ਦੇ ਚੱਲਦੇ ਆ ਜੇ ਤੁਸੀਂ ਉਹੋ ਜਿਹੇ ਬੰਦੇ ਨੂੰ ਲੈ ਸਕਦੇ ਤੇ ਫਿਰ ਬਾਕੀ ਕੀ ਰਹਿ ਗਿਆ ਇਹ ਬਿਆਨਬਾਜ਼ੀ ਤੇ ਲੋਕੀ ਫੋਕੀ ਹੈਗੀ ਕਹਿੰਦੇ ਜੀ ਅਸੀਂ ਬੜੇ ਸਾਫ਼ ਸੁਥਰੇ ਆ ਜੀ ਚਲੋ ਸਾਫ਼ ਸੁਥਰਾ ਕੌਣ ਹੈ ਕੌਣ ਨਹੀਂ ਇਹ ਤਾਂ ਤੁਸੀਂ ਵੀ ਸਿਆਣੇ ਹੋ ਖਾਲਸਾ ਜੀ ਆ ਗਏ ਆਪਣੇ ਨਾਲ ਹੁਣ ਬਾਕੀ ਖਾਲਸਾ ਜੀ ਦੱਸਣਗੇ ਸਤਿ ਸ੍ਰੀ ਅਕਾਲ ਜੀ ਖਾਲਸਾ ਜੀ ਹਾਂਜੀ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂ ਮੈਂ ਤਾਂ ਦੋ ਹੀ ਗੱਲਾਂ ਕਹਿਣੀਆਂ ਇੱਕ ਤਾਂ ਜੇ ਮਜੀਠੀਆ ਊ ਤਾਂ ਚਲੋ ਅੰਦਰ ਖਾਤੇ ਤੇ ਬੀਜੇਪੀ ਦੇ ਹੀ ਨਾਲ ਹੀ ਨੇ ਤੇ ਸਰੀਰ ਹੀ ਬੀਜੇਪੀ ਚਲੇ ਜਾਵੇ ਤਾਂ ਕੋਈ ਕੱਖ ਨੀ ਬਿਗਾੜ ਸਕਦਾ ਇੱਕ ਦੂਜਾ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਇੱਥੇ ਤੱਕ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਉਹ ਦੁਖਵੇਂ ਤੌਰ ਤੇ ਤਾਂ ਚਲੋ ਬੀਜੇਪੀ ਦਾ ਅਸਰ ਹੇਠ ਹੈਗਾ ਹੀ ਹੈ ਤੇ ਜੇ ਸਿੱਧੇ ਹੀ ਹੁਣ ਉੱਥੋਂ ਹੋਇਆ ਕਰਨਗੇ ਕਿਉਂਕਿ ਮਨਜਿੰਦਰ ਸਿੰਘ ਸਰਤਾ ਦੋ ਰੋਲ ਅਦਾ ਕਰੇਗਾ ਇੱਕ ਬੀਜੇਪੀ ਚ ਰਹੂਗਾ ਦੂਜਾ ਪ੍ਰਧਾਨ ਬਣੂਗਾ ਦੱਸਿਓ ਜ਼ਰਾ ਬਈ ਇਹ ਗੱਲ ਕਿੱਥੇ ਖੜੂਗੀ ਜਾ ਕੇ ਥੈਂਕ ਯੂ ਜੀ ਬਿਲਕੁਲ ਜੀ ਤੁਸੀਂ ਆਪਣੇ ਜਵਾਬ ਦੇ ਦਿੱਤਾ ਜੀ ਆਪਣੀ ਖਾਲਸਾ ਜੀ ਕਲੀਅਰ ਕਰਤੀ ਸਾਰੀ ਗੱਲ ਤੁਸੀਂ ਕਰਤੀ ਵੀ ਹੁਣ ਤੇ ਜਿਹੜਾ ਉਹ ਤਖ਼ਤ ਵੀ ਗੁਲਾਮ ਹੋ ਗਿਆ ਤੇ ਕਮੇਟੀ ਨੇ ਗੁਲਾਮ ਅੱਗੇ ਹੈਗੀਆਂ ਸੀਗੀਆਂ ਖਾਲਸਾ ਜੀ ਇਹ ਵੀ ਚਰਚਾ ਪਾਈ ਜਾ ਰਹੀ ਆ ਵੀ 5 ਤਰੀਕ ਨੂੰ ਜਿਸ ਦਿਨ ਸਾਡੇ ਮੋਦੀ ਸਾਹਿਬ ਇੱਥੇ ਆ ਰਹੇ ਨੇ ਫਿਰੋਜ਼ਪੁਰ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਇਹਨਾਂ ਦੀ ਆਪਣੀ ਪੰਜਾਬ ਬਾਡੀ ਸੀ ਉਹਦਾ ਪ੍ਰੋਗਰਾਮ ਹੁਸ਼ਿਆਰਪੁਰ ਦੇ ਵਿੱਚ ਸੀਗਾ ਜੀ ਹੁਸ਼ਿਆਰਪੁਰ ਤੇ ਸਾਡੀ ਕਾਫੀ ਵੱਡੀ ਸਟਰੈਂਥ ਹੈਗੀ ਆ ਕੰਢੀ ਏਰੀਏ ਦੇ ਵਿੱਚ ਤੇ ਅਸੀਂ ਉੱਥੇ ਆਪਣੇ ਜਿਹੜੀ ਸੀ ਰੈਲੀ ਕਰਨੀ ਹੈ ਲੇਕਿਨ ਮੋਦੀ ਸਾਹਿਬ ਨੇ ਪੁੱਛਿਆ ਸੀ ਵੀ ਸੁਖਬੀਰ ਸਿੰਘ ਬਾਦਲ ਜਿਹੜਾ ਐਮ ਪੀ ਕਿੱਥੋਂ ਕਹਿੰਦੇ ਫਿਰੋਜ਼ਪੁਰ ਤੋਂ ਫਿਰ ਫਿਰੋਜ਼ਪੁਰ ਰੱਖੋ ਤੁਸੀਂ ਇਸ ਕਰਕੇ ਉਹਨਾਂ ਦੀ ਤੁਸੀਂ ਜਿਹੜੀ ਗੱਲ ਕਰਦੇ ਹੋ ਇਹਨਾਂ ਦੀ ਵੀ ਇਹ ਗੁਲਾਮ ਤੇ ਹੈਗੇ ਚ ਕੋਈ ਸ਼ੱਕ ਵਾਲੀ ਗੱਲ ਨੀ ਹੈਗੀ ਗੁਲਾਮੀ ਤਾਂ ਉਹਨਾਂ ਦੀ ਹੈਗੀ ਆ ਹੁਣ ਜੇ ਇੱਥੇ ਰੱਖੀ ਤਾਂ ਕਾਰਨ ਕੀ ਹੈਗਾ ਦੱਸ ਦਿਨ ਤੋਂ ਮੋਦੀ ਸਾਹਿਬ ਉਸ ਦਿਨ ਕੀ ਕਾਰਨ ਹੈਗਾ ਵਾ ਤੇ ਇਹ ਵੀ ਚਰਚਾ ਪਾਈ ਜਾ ਰਹੀ ਆ ਕੋਈ ਕਹਿੰਦਾ 20 ਕੋਈ ਕਹਿੰਦਾ 30 ਕੋਈ ਕਹਿੰਦਾ 50 ਜੀ ਮੈਂ ਨਾ 5 ਬੰਦੇ ਵੀ ਚਲੇ ਜਾਣ ਐਸ ਸੀ ਪੀ ਸੀ ਦੇ ਮੈਂਬਰ ਚਲੇ ਜਾਣ 5 ਮੈਂਬਰ ਚਲੇ ਜਾਣ ਉਸ ਦਿਨ ਚਲੇ ਜਾਣ ਭਾਜਪਾ ਦੇ ਵਿੱਚ ਸਾਡੇ ਤੇ ਕਲੰਕ ਆਓ ਪੋਸੀਬਿਲਟੀ ਜਾਣਗੇ ਜ਼ਰੂਰ ਤੁਹਾਨੂੰ ਪਤਾ ਹੋਏਗਾ ਜਿਹੜਾ ਪਿਛਲੀ ਵਾਰੀ ਸ਼੍ਰੋਮਣੀ ਕਮੇਟੀ ਵਿੱਚ ਜੂਨੇ ਮੀਤ ਪ੍ਰਧਾਨ ਸੀ ਹਰਪਾਲ ਸਿੰਘ ਜੱਲਾ ਉਹਨੇ ਬਿਲਕੁਲ ਕਮਲ ਦੇ ਫੁੱਲ ਦੀ ਖੁਸ਼ਬੂ ਲੈਣੀ ਸ਼ੁਰੂ ਕਰਤੀ ਹੈ ਜੀ ਉਹ ਵੀ ਸੱਚੇ ਮੁੰਗ ਜਾ ਕੇ ਆਪਣਾ ਜਿਹੜਾ ਸੀ ਉਹ ਸੁਰਪਾ ਲਾਇਆ ਉਹਨਾਂ ਕੋਲ ਜਾ ਕੇ ਜੇ ਉਹ ਜਾ ਸਕਦਾ ਤੇ ਬਾਕੀ ਮੈਂਬਰ ਜਾ ਸਕਦੇ ਆ ਜੇ ਉਹ ਚਲੇ ਗਏ ਤੇ ਦਿੱਲੀ ਕਮੇਟੀ ਤੇ ਅੱਜ ਬਿਲਕੁਲ ਟੋਟਲੀ ਰੂਪ ਦੇ ਵਿੱਚ ਬੀਜੇਪੀ ਦਾ ਰੰਗ ਉਹ ਭਗਵਾਨ ਚੜ ਚੁੱਕਾ ਉੱਤੇ ਐਸ ਜੀ ਪੀ ਸੀ ਵੀ ਅਗਲੇ ਕਬਜ਼ਾ ਕਰ ਲੈਣਗੇ ਕਰ ਲਓ ਫਿਰ ਤੁਹਾਡੇ ਜਿਹੜੇ ਜਿਹੜੀ ਗੱਲ 1905 ਦੇ ਤੁਸੀਂ ਮੰਦਰ ਕੱਢੇ ਸੀ ਨਾ ਬਾਹਰ ਗਿਆਨੀ ਰੂਪ ਸਿੰਘ ਨੇ ਉਹ ਘੇਰੇ ਘੇਰੇ ਦਰਬਾਰ ਦੇ ਮੰਦਰ ਫਿਰ ਬਣਨੇ ਬਣਨੇ ਜੋ ਮਰਜ਼ੀ ਕਰ ਲਏ ਜੀ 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 ਵੀਡੀਓ ਸ਼ਾਇਦ ਤੁਹਾਡੇ ਕੋਲੇ ਨਹੀਂ ਪਹੁੰਚੀ ਲੁਧਿਆਣੇ ਤੋਂ ਆ ਰਹੀ ਹੈ ਜੀ ਕਹਿੰਦੇ ਲੁਧਿਆਣੇ ਦਾ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਦੇ ਗਲ 'ਚ ਜੁੱਤੀਆਂ ਦਾ ਹਾਰ ਪਾ ਦਿੱਤਾ ਕਹਿੰਦੇ ਕੋਈ
ਬੱਚਿਆਂ ਨਾਲ ਵੱਧ ਸਲੂਕੀ ਦੀ ਸ਼ਿਕਾਇਤ ਕਰਨ ਆਏ ਸੀ ਮਾਪੇ। ਹਾਂ ਹਾਂ ਹਾਂਜੀ, ਇਹ ਪਤਾ ਨੀ ਕੀ ਕਹਾਣੀ ਹੋਈ ਹੈ। ਮੈਂ ਸਮਝਦਾ ਵੀ ਜੋ ਵੀ ਦਾ ਕੀਤਾ ਗਲਤ ਕੀਤਾ ਕਦੀ ਵੀ ਕਾਨੂੰਨ ਨੂੰ ਹੱਥ ਸਮਝਾਉਣਾ ਚਾਹੀਦਾ। ਤੁਹਾਡੇ ਕੋਲ ਕਾਨੂੰਨ ਆ, ਜੇ ਉਹਨਾਂ ਬਸ ਲੁਕੀ ਕੀਤੀ ਤੇ ਬਕਾਇਦਾ ਜਾ ਕੇ ਪੁਲਿਸ ਕੋਲ ਮੁਕਦਮਾ ਦਰਜ ਕਰਾਓ। ਕਾਨੂੰਨ ਨੂੰ ਸਮਝ ਲਵੇ ਤੇ ਵਧੀਆ ਗੱਲ ਆ। ਜੇ ਤੁਸੀਂ ਇਹ ਕੰਮ ਕਰਦੇ ਹੋ ਤੇ ਇਹ ਤੁਹਾਡੇ ਤੇ ਪਰਚਾ ਦਰਜ ਹੋਏਗਾ। ਹੁਣ ਬਕਾਇਦਾ ਤੌਰ ਤੇ ਵੀ ਤੁਸੀਂ ਉਹਦੀ ਬੇਇੱਜ਼ਤੀ ਕੀਤੀ ਹੈ, ਨਾਲੇ ਦਫ਼ਤਰ ਚ ਜਾ ਕੇ ਹੌਲੀ ਕਿਤੇ ਹੇਠਾਂ ਜੁੱਤੀ ਲਮਕਾ ਕੇ ਉੱਤੇ ਗੇਂਦੇ ਦਾ ਹਾਰ ਹੈ ਤੇ ਉਹ ਪਾ ਕੇ ਫੋਟੋ ਖਿੱਚੇ। ਤੁਹਾਨੂੰ ਪਤਾ ਹੋਏਗਾ ਪਿਛਲੀ ਇੱਕ, ਮੈਨੂੰ ਪਤਾ ਨੀ ਕਿਹੜੀ ਸਟੇਟ ਦੀ ਚੋਣ ਸੀ, ਸ਼ਾਇਦ ਇੱਧਰ ਕੋਈ ਨਾਰਥ ਈਸਟ ਸਟੇਟ ਸੀ ਕੋਈ। ਉੱਥੇ ਬਕਾਇਦਾ ਤੌਰ ਤੇ ਭਾਜਪਾ ਦਾ ਇੱਕ ਆਗੂ ਜਾਂਦਾ ਵੋਟਾਂ ਲੈਣ ਵਾਸਤੇ ਤੇ ਇੱਕ ਘਰ ਦੇ ਬਾਹਰ ਖਲੋਤਾ ਹੁੰਦਾ, ਦੋ ਜੁੱਤੀਆਂ ਪਰੇ ਹੁੰਦੇ ਬਾਬੇ ਨੂੰ ਉਹਦੇ ਗੱਲ ਚ ਪਾ ਦਿੰਦਾ। ਉਹ ਬੜੇ ਆਰਾਮ ਨਾਲ ਲਾਹ ਕੇ ਉੱਥੇ ਰੱਖ ਕੇ ਤੇ ਗਾਹ ਚੱਲ ਜਾਂਦਾ। ਮਤਲਬ ਬਿਲਕੁਲ ਬਿਲਕੁਲ। ਤੇ ਪੱਟੀ ਸਾਹਿਬ ਕਹਿੰਦੇ ਕੈਲੰਡਰ ਸੋਧਤਾ, ਜਿਹੜੀਆਂ ਗੱਲਾਂ ਤੋਂ ਆਪਾਂ ਕਹਿੰਦੇ ਸੀ ਕਿ ਗੁਰੂ ਮਹਾਰਾਜ ਦਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਵਸ ਸੀਗਾ ਉਹ ਥੋੜ੍ਹੇ ਦਿਨਾਂ ਬਾਅਦ ਹੀ ਆ ਜਾਂਦਾ ਸੀ, ਹੈਂਜੀ ਦਸੰਬਰ 'ਚ ਤੇ ਫਿਰ ਜਨਵਰੀ 'ਚ, ਕਹਿੰਦੇ ਫਿਰ 22 ਦੇ ਵਿੱਚ ਦੋ ਵਾਰੀ ਆ ਰਿਹਾ। ਇਹ ਵੇਖੋ ਜੀ, ਜਿਹੜਾ ਨਾਨਕਸ਼ਾਹੀ ਕੈਲੰਡਰ ਸੀ ਇਹਦੀ ਬੁਨਿਆਦ ਜਿਹੜੀ ਉੱਥੇ ਰੱਖੀ ਗਈ ਸੀ 1990 ਕਾਨੂੰਨ ਸ਼ੁਰੂ ਹੋ ਗਿਆ ਸੀ ਕੰਮ। ਕਾਫੀ ਦੇਰ ਚਰਚਾ ਚੱਲਦੀ ਰਹੀ ਤੇ ਭਾਈ ਰਣਜੀਤ ਸਿੰਘ ਦੇ ਟਾਈਮ ਤੇ ਜਦੋਂ ਆਇਆ ਉਹਨੇ ਬਕਾਇਦਾ ਤੌਰ ਤੇ ਕਮੇਟੀ ਬਣਾ ਦਿੱਤੀ ਵੀ ਕਾਹਲੀ ਨੀ ਕਰਨੀ ਆਪਾਂ ਤੇ ਪੂਰੀ ਚੰਗੀ ਤਰ੍ਹਾਂ ਸਟੱਡੀ ਕਰਕੇ ਜਿਹੜਾ ਅਸੀਂ ਕੈਲੰਡਰ ਬਣਾਵਾਂਗੇ ਜੀ। ਭਾਈ ਰਣਜੀਤ ਸਿੰਘ ਤੋਂ ਬਾਅਦ ਫਿਰ ਜਿਹੜੇ ਗਿਆਨੀ ਪੂਰਨ ਸਿੰਘ ਹੋਰੀ ਰਹਿੰਦ ਉਹਦੇ ਇੱਕ ਸਾਰ ਰਹੇ ਜਥੇਦਾਰ, ਲੇਕਿਨ ਉਹ ਵਿਵਾਦ ਚ ਹੀ ਰਹੇ ਨੇ, ਨਾਲੇ ਉਹ ਕੈਲੰਡਰ ਦੇ ਖਿਲਾਫ਼ ਸੀ, ਟੋਟਲੀ ਖਿਲਾਫ਼ ਸੀ। ਮੁੜ ਕੇ ਉਹਨਾਂ ਦੀ ਜਗ੍ਹਾ ਤੇ ਬਣਦੇ ਆ ਗਿਆਨੀ ਜੋਗਿੰਦਰ ਸਿੰਘ ਵਿਦਾਂਤੀ। ਵਿਦਾਂਤੀ ਵਾਰੀ ਫਿਰ ਜਿਹੜਾ ਪ੍ਰਕਿਰਿਆ ਸ਼ੁਰੂ ਕਰਦੇ ਆ ਤੇ ਇੱਕ ਕਮੇਟੀ ਬਣਾਉਂਦੇ 21 ਮੈਂਬਰੀ, ਜਿਹਦੇ ਵਿੱਚ ਵਿਦਵਾਨ ਵੀ ਹੁੰਦੇ ਆ, ਜਿਹਦੇ ਵਿੱਚ ਬੁੱਧੀਜੀਵੀ ਵਰਗ ਦੇ ਵਿੱਚ ਜੋ ਲੋਕ ਹੁੰਦੇ, ਪ੍ਰੋਫੈਸਰ ਵੀ ਹੁੰਦੇ, ਜਿਹਦੇ ਵਿੱਚ ਸਾਡੇ ਪਾਲ ਸਰਦਾਰ ਪਾਲ ਸਿੰਘ ਪਰੇਵਾਲ ਕੈਨੇਡਾ ਤੋਂ ਇੰਨੀ ਉਮਰ ਦੇ ਹੋਣ ਦੇ ਬਾਵਜੂਦ ਬਕਾਇਦਾ ਤੌਰ ਤੇ ਉਹ ਕਿਸੇ ਨਾ ਕਿਸੇ ਇੱਥੇ ਪੁੱਜਦੇ ਨੇ ਜੀ, ਆ ਕੇ ਉਹ ਮੀਟਿੰਗਾਂ ਚ ਭਾਗ ਲੈਂਦੇ, ਸਮਝਾਉਂਦੇ ਉਹਨਾਂ ਨੂੰ ਵੀ ਕੈਲੰਡਰ ਕਿਉਂ ਜ਼ਰੂਰੀ ਆ ਤੇ ਕੈਲੰਡਰ ਕਿਵੇਂ ਬਣਨਾ, ਤੇ ਜਿਹੜਾ ਕੈਲੰਡਰ ਮੈਂ ਬਣਾਇਆ 3000 ਸਾਲ ਤੱਕ ਇਹਦੇ ਚ ਕੋਈ ਰੱਦੋ ਬਦਲ ਨਹੀਂ ਹੋਏਗਾ। ਕਿਉਂਕਿ ਜਿਹੜਾ ਬਿਕਰਮੀ ਕੈਲੰਡਰ ਉਹ ਲੂਨਰ ਸਿਸਟਮ ਆ, ਜਿਹੜਾ ਇਹਨੇ ਬਣਾਇਆ ਸੀ ਨਾਨਕਸ਼ਾਹੀ ਕੈਲੰਡਰ ਇਹ ਸੋਲਰ ਸਿਸਟਮ ਸੀ। ਤੁਹਾਨੂੰ ਪਤਾ ਸੂਰਜ ਦੇ ਆਪਣੀ ਸਥਿਤੀ ਖੜਾ ਵਾ, ਬਾਕੀ ਸਭ ਉਹਦੇ ਗ੍ਰਹਿ ਘਿਰੇ ਘਿਰੇ ਘੁੰਮਦੇ ਆ, ਇਸ ਕਰਕੇ ਉਹ ਕਹਿੰਦੇ ਇਹ ਜਿੱਦਾਂ ਸੂਰਜ ਸਿਰਥਾ ਸੋਲਰ ਸਿਸਟਮ ਨਾ ਉਸੇ ਤਰ੍ਹਾਂ ਕੈਲੰਡਰ ਸਿਥਰ ਰਹੇਗਾ, ਇਹ ਚ ਕੋਈ ਤਬਦੀਲੀ ਨੀ ਆਏਗੀ ਕੋਈ ਨਾ ਕੋਈ। ਹੁਣ ਇਹਨਾਂ ਨੇ ਕੀ ਕੀਤਾ, ਉਹ ਕੈਲੰਡਰ ਜਿਹੜਾ ਸੀ ਬਕਾਇਦਾ ਤੌਰ ਤੇ ਕਾਫੀ ਵਿਚਾਰ ਵਟਾਂਦਰੇ ਤੋਂ ਬਾਅਦ ਬੜੀਆਂ ਗੱਲਾਂ ਕਰਕੇ ਕੁਛ ਇਹਨਾਂ ਨੇ ਕਿਹਾ ਸਾਡੇ ਤਿਉਹਾਰ ਚੇਂਜ ਨਾ ਕੀਤੇ ਜਾਣ, ਉਹ ਨਾ ਰੱਖ ਲਏ ਜੀ। ਜਿਵੇਂ ਤੁਸੀਂ ਦਿਵਾਲੀ ਦੀ ਗੱਲ ਕਰਦੇ ਹੋ, ਵਿਸਾਖੀ ਦੀ ਗੱਲ, ਇਹ ਰੱਖ ਲਏ ਵੀ ਚਲੋ ਤੁਸੀਂ ਤਿਆਰ ਜਿਹੜੇ ਰੱਖਣੇ ਆਪਣੀ ਡਿਟੇਲ ਰੱਖ ਲਓ। ਬਾਕੀ ਤਿਉਹਾਰਾਂ ਦੀ ਜਿਹੜੀ ਗੱਲ ਸੀ ਉਹ ਬਕਾਇਦਾ ਤੌਰ ਤੇ ਉਹ ਜਿਹੜਾ ਕੈਲੰਡਰ ਨਾਨਕਸ਼ਾਹੀ ਬਣਾਇਆ ਸੀਗਾ ਉਹਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਤੇ ਉਹਨੇ ਜਿਹੜੀ ਸੀ ਉਹ ਪਹਿਲਾਂ ਕੈਲੰਡਰ ਜਿਹੜਾ ਸੀ ਉਹਨੂੰ ਪ੍ਰਵਾਨਗੀ ਦਿੱਤੀ ਗਈ ਅਕਾਲ ਤਖ਼ਤ ਤੋਂ, ਅਕਾਲ ਤਖ਼ਤ ਨੇ ਭੇਜਿਆ ਮੁੜ ਕੇ ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਨੇ ਬਕਾਇਦਾ ਤੌਰ ਤੇ ਅਬਜੈਕਟ ਤੇ ਪ੍ਰਵਾਨਗੀ ਦਿੱਤੀ, ਅਬਜੈਕਟ ਤੋਂ ਫਿਰ ਮੁੜ ਕੇ ਹਾਊਸ ਪ੍ਰਵਾਨਗੀ ਦਿੱਤੀ। ਤਿੰਨ ਪ੍ਰਕਿਰਿਆਵਾਂ ਪੂਰੀਆਂ ਕਰ ਲਈਆਂ ਗਈਆਂ ਜੀ। ਫਿਰ ਇਹ ਕੈਲੰਡਰ ਪਹਿਲਾਂ ਜਿਹੜਾ ਸੀ ਉਹ ਰਿਲੀਜ਼ ਕੀਤਾ ਗਿਆ 16 ਮਾਰਚ 2003 ਨੂੰ ਅਕਾਲ ਤਖ਼ਤ ਦੇ ਉੱਤੋਂ ਹੋਲੀ ਮਹੱਲੇ ਦਿਨ ਸੀਗਾ ਜੀ। ਸਰਦਾਰ ਕਿਰਪਾਲ ਸਿੰਘ ਬਡੂੰਗਰ ਪ੍ਰਧਾਨ ਸਾਹਿਬ ਉਹਨਾਂ ਨੇ ਆਪਣੇ ਘਰ ਕਮਾਂ ਦਾ ਕੀਤਾ, ਨਾਲ ਜਹੇਦਰ ਗਿਆਨੀ ਜੋਗਿੰਦਰ ਸਿੰਘ ਵਿਦਾਰਤੀ ਦੇ ਤਖ਼ਤਾਂ ਜਥੇ ਹੋ ਖੜੇ ਸੀ। ਬਾਅਦ ਦੇ ਵਿੱਚ ਫਿਰ ਦਮਦਮਾ ਸਾਹਿਬ ਤੋਂ ਵੀ ਕੀਤਾ ਸੀ। ਫਿਰ 14 ਅਪ੍ਰੈਲ 2003 ਨੂੰ ਦਮਦਮਾ ਸਾਹਿਬ ਦੇ ਉੱਥੇ ਅਕਾਲੀ ਦਲ ਵੀ ਉੱਥੇ ਆ, ਸਾਰੇ ਅਕਾਲੀ ਦਲ ਉੱਥੇ, ਸਾਰੀਆਂ ਜਥੇਬੰਦੀਆਂ ਵੀ ਉੱਥੇ, ਪੰਜ ਅਕਸਰ ਜਥੇਦਾਰ ਵੀ ਸਾਰੇ ਉੱਥੇ ਨੇ। ਉਹਨਾਂ ਦੀ ਹਾਜ਼ਰੀ ਚ ਜਕਾਰਿਆਂ ਤੇ ਨਾਰਿਆਂ ਦੀ ਗੂੰਜ ਚ ਕੈਲੰਡਰ ਰਿਲੀਜ਼ ਕੀਤਾ ਗਿਆ ਵੀ ਸਾਡੀ ਇੱਕ ਵਿਰਾਸਤ ਬਣ ਗਈ, ਸਾਡੀ ਇੱਕ ਧਿਰ ਬਣ ਗਈ ਹੈ। ਉਹ 2003 ਤੋਂ ਲੈ ਕੇ 7 ਤੱਕ ਕੈਲੰਡਰ ਬਾਖੂਬੀ ਚੱਲਿਆ। ਉਹਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬਕਾਇਦਾ ਤੇ ਇੰਡੀਆ ਗਵਰਨਮੈਂਟ ਨੇ ਵੀ ਸਾਰੇ ਪ੍ਰਵਾਨਗੀ ਦਿੱਤੀ ਵੀ ਕੈਲੰਡਰ ਠੀਕ ਹੈ। ਲੇਕਿਨ ਸਾਡੇ ਆ ਜਿਹੜੇ ਸਾਧ ਲਾਣਾ ਸੀ ਕਹਿੰਦੇ ਜਿੰਨੇ ਜੀ ਨਾ ਜੀ ਨਾ ਸਾਨੂੰ ਬਿਕਮੀ ਕੈਲੰਡਰ ਚਾਹੀਦਾ, ਇਹਨਾਂ ਦੀਆਂ ਮੱਸਿਆਵਾਂ ਸੰਗਰਾਂਦਾਂ ਦਾ ਰੌਲਾ ਪੈਂਦਾ ਨਾ।
ਜਦੋਂ ਬਿਲਕੁਲ ਬਿਲਕੁਲ ਜਦੋਂ ਉਹ ਜਾਂਦੇ ਸੀ ਸੁਖਬੀਰ ਸਿੰਘ ਬਾਦਲ ਤੇ ਉਹ ਪਰਚੀ ਲਿਖ ਕੇ ਬਾਬੇ ਲੱਖੀ ਸਿੰਘ ਵੀਰੇ ਜੇਲ੍ਹ ਚ ਪਾ ਦਿੰਦੇ ਸੀ ਜਾਂ ਕੈਲੰਡਰ ਬਦਲੋ ਜੀ। 2009 ਸਤੰਬਰ ਦੇ ਇੱਕ 10 ਦੀ ਗੱਲ ਆ, ਇਹ ਬਕਾਇਦਾ ਤੌਰ ਤੇ ਕੈਲੰਡਰ ਵਾਸਤੇ ਕਮੇਟੀ ਬਣਦੀ ਇੱਕ ਦੋ ਮੈਂਬਰੀ ਜੀ। ਕਮੇਟੀ ਕਿਹਦੀ ਬਣਦੀ ਆ? ਸ਼੍ਰੋਮਣੀ ਕਮੇਟੀ ਦੇ ਤਤਕਾਲੀ ਪ੍ਰਧਾਨ ਜਹੇਦਰ ਅਵਤਾਰ ਸਿੰਘ ਮੱਕੜ ਤੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁਮਾਰੀ ਜੀ, ਜਿਨ੍ਹਾਂ ਨੂੰ ਕੈਲੰਡਰ ਦੀ ਕੋਈ ਨੌਲੇਜ ਨਹੀਂ, ਕੋਈ ਭੂਗੋਲ ਦੀ ਨੌਲੇਜ ਨਹੀਂ, ਕੋਈ ਖਗੋਲ ਦੀ ਨੌਲੇਜ ਨਹੀਂ, ਕੋਈ ਇਤਿਹਾਸ ਦੀ ਨੌਲੇਜ ਨਹੀਂ, ਕੋਈ ਕੈਲੰਡਰ ਦੀ ਨੌਲੇਜ ਨਹੀਂ। ਉਹ ਤਿੰਨਾਂ ਚੋਂ ਮਹੀਨਿਆਂ ਬਾਅਦ ਜਿਹੜਾ ਕੈਲੰਡਰ, ਇਹ ਵੇਖ ਸ਼ਾਇਦ ਜਨਵਰੀ ਦਾ ਮਹੀਨਾ ਸੀ ਉਦੋਂ ਜੀ, ਉਹ ਕੈਲੰਡਰ ਬਣ ਕੇ ਤਿਆਰ ਹੋ ਕੇ ਆ ਜਾਂਦਾ ਵਾ, ਛਪ ਕੇ ਵੀ ਆ ਜਾਂਦਾ ਵੀ ਕੈਲੰਡਰ ਆ, ਤੇ ਉਹਨੂੰ ਕੱਲੇ ਗਿਆਨੀ ਗੁਰਭਜਨ ਸਿੰਘ ਨੇ ਆਪਣੇ ਘਰੋਂ ਰਿਲੀਜ਼ ਕਰ ਦਿੰਦੇ। ਦੱਸੋ ਹੁਣ ਦੋ ਪਾਸੇ ਹੋ ਗਏ, ਇੱਕ ਲੋਕ ਕਹਿੰਦੇ ਅਸੀਂ ਮੂਲ ਨਾਨਕੇ ਕੈਲੰਡਰ ਨੂੰ ਮੰਨਦੇ ਹਾਂ ਜੀ, ਦੂਜੇ ਪਾਸੇ ਕਹਿੰਦੇ ਨੇ ਜੀ ਅੱਜ ਐਸ ਸੀ ਪੀ ਸੀ ਕਹਿੰਦੇ ਜੀ ਸੋਧੇ ਕੈਲੰਡਰ ਮੰਨਦੇ ਆ। ਸੋਧੇ ਕੈਲੰਡਰ ਨਹੀਂ ਗਾ, ਬਿਕਵੀ ਕੈਲੰਡਰ ਜੀ। ਉਹਦੇ ਮੁਤਾਬਕ ਜਿਹੜਾ ਮੂਲ ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ ਪੱਕੇ ਤੌਰ ਤੇ ਕਹਿੰਦਾ ਤੁਸੀਂ ਹਿਸਾਬ ਲਾ ਲਓ ਜਿੱਦਾਂ ਮਰਜ਼ੀ, ਇਹਦੇ ਕੈਲੰਡਰ ਦੇ ਮੁਤਾਬਕ ਬਕਾਇਦਾ ਤੌਰ ਤੇ ਹਰ 5 ਜਨਵਰੀ ਨੂੰ ਬਕਾਇਦਾ ਤੌਰ ਤੇ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਸੀ ਉਹ ਪ੍ਰਕਾਸ਼ ਉਤਸਵ ਆਏਗਾ ਜੀ। ਉਹ ਫਿਕਸ ਕਰਤਾ, ਚੰਗੀ ਗੱਲ ਸੀਗਾ, ਕਿਸੇ ਨੂੰ ਕਰਾਉਣਾ ਮਰਾਉਣਾ ਨਾ ਰਵੇ। ਲੇਕਿਨ ਉਸ ਤੋਂ ਬਾਅਦ ਤੁਸੀਂ ਵੇਖੋ 16 ਜੂਨ ਨੂੰ ਫਿਕਸ ਕੀਤਾ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਜੀ, ਕਿੰਨੀ ਵੀ ਰੌਲਾ ਪੈ ਚੁੱਕਾ, ਕਿੰਨੀ ਵਾਰੀ ਜਥਾ ਨੀ ਗਿਆ ਪਾਕਿਸਤਾਨ, ਕਿਉਂਕਿ ਕਦੇ ਉਹ 14 ਨੂੰ ਆ ਗਿਆ, ਕਦੀ 10 ਨੂੰ ਆ ਗਿਆ, ਕਦੀ 19 ਨੂੰ ਆ ਗਿਆ। ਉਹ ਨਾਲ ਕਰਕੇ ਜਿਹੜੇ ਪਾਕਿਸਤਾਨ ਕਮੇਟੀ ਕਹਿੰਦੀ ਸੀ ਵੀ ਅਸੀਂ ਮੂਲ ਨਾਨਕ ਸ਼ਾਹੀ ਕੈਲੰਡਰ ਨੂੰ ਮੰਨਦੇ ਹਾਂ ਜੀ ਜੀ, ਉਹਦਾ ਕਾਰਨ ਦੱਸਿਆ ਨਾ ਕਿਉਂ। ਉਹ ਕਹਿੰਦੇ ਵੀ ਜਦੋਂ ਇਹ ਕੈਲੰਡਰ ਬਣਾਇਆ ਗਿਆ ਜੀ, ਸਾਡੀ ਕਮੇਟੀ ਕੋਲ ਬਕਾਇਦਾ ਤੌਰ ਤੇ ਰਾਏ ਲੈ ਗਈ ਸੀ ਤੇ ਪ੍ਰਵਾਨਗੀ ਲੈ ਗਈ ਸੀ ਜੀ। ਲੇਕਿਨ ਜਦੋਂ ਇਹ ਤੁਸੀਂ ਚੇਂਜ ਕੀਤਾ ਸੋਧਿਆ ਹੈ ਤਾਂ ਪ੍ਰਵਾਨਗੀ ਨਹੀਂ ਸਾਡੇ, ਤੁਸੀਂ ਅਸੀਂ ਤੇ ਮੂਲ ਨੂੰ ਮੰਨਦੇ ਹਾਂ, ਦੂਜਾ ਕੋਈ ਕੈਲੰਡਰ ਹੈਗਾ ਜੀ ਜੀ। ਉਹ ਅੱਜ ਵੀ ਉੱਥੇ ਜਿਹੜਾ 5 ਜਨਵਰੀ ਨੂੰ ਜਿਹੜਾ ਵਾ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਮਨਾਇਆ ਜਾਣਾ ਵਾ, ਤੇ ਸਾਡੀ ਜਿਹੜੀ ਕਮੇਟੀ ਆ ਸ਼੍ਰੋਮਣੀ ਕਮੇਟੀ, ਉਹ ਇੱਕ ਤੇ ਮਨਾਏਗੀ 9 ਜਨਵਰੀ 2022 ਨੂੰ ਜੀ, ਤੇ ਦੂਜਾ ਮਨਾਏਗੀ ਜਾ ਕੇ 28 ਦਸੰਬਰ 2022 ਨੂੰ। ਅੱਛਾ ਜੀ, ਇੱਕ ਸਾਲ ਦੇ ਵਿੱਚ ਗੁਰੂ ਸਾਹਿਬ ਦੇ 2 ਗੁਰਪੁਰਬ ਪ੍ਰਕਾਸ਼ ਉਤਸਵ ਹੋਣਗੇ, ਪੋਸੀਬਿਲਟੀ ਹੈ 2023 ਆਵੇ ਹੀ ਨਾ ਜੀ। ਦੱਸੋ ਇਸ ਕਰਕੇ ਇਹ ਜਿਹੜਾ ਪੰਗਾ ਪਿਆ ਨਾਨਕ ਸ਼ਾਹੀ ਕੈਲੰਡਰ ਦਾ, ਇਹਦੇ ਬਾਰੇ ਸਾਡੇ ਜਦੋਂ ਜਹੇਦਰ ਸਾਹਿਬ ਅਗਸਤ ਗਏ ਸੀ 2020 ਦੇ ਵਿੱਚ ਪਾਕਿਸਤਾਨ ਗਏ ਸੀ, ਇਹ ਬਕਾਇਦਾ ਤੌਰ ਤੇ ਉੱਥੇ ਉਹਨਾਂ ਨਾਲ ਵਾਅਦਾ ਕਰਕੇ ਆਏ ਸੀ, ਕਮਿਟਮੈਂਟ ਕਰਕੇ ਆਏ ਸੀ ਕਿ ਜਿਹੜਾ ਨਾਨਕ ਸ਼ਾਹੀ ਕੈਲੰਡਰ ਆ ਇਹਦਾ ਅਸੀਂ ਮਸਲਾ ਹੱਲ ਕਰ ਲਾਂਗੇ। ਲੇਕਿਨ ਅੱਜ ਤੱਕ ਉਹ ਮਸਲਾ ਹੱਲ ਨਹੀਂ ਕੀਤਾ, ਉਹ ਕਈ ਚਿੱਠੀਆਂ ਵੀ ਲਿਖ ਚੁੱਕੇ ਆ, ਫੋਨ ਵੀ ਕਰ ਚੁੱਕੇ, ਜਹੇਦਰ ਜੀ ਮਸਲਾ ਹੱਲ ਕਰੋ। ਲੇਕਿਨ ਜਦੋਂ ਉਹਨਾਂ ਨੇ ਗੁਰਪੁਰਬ ਮਨਾਇਆ ਸੀਗਾ ਬਕਾਇਦਾ ਤੌਰ ਤੇ, ਉਹਨਾਂ ਆਪਣੇ ਮੂਲ ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ ਉਦੋਂ ਜਹੇਦਰ ਜਾ ਕੇ ਸੰਬੋਧਨ ਵੀ ਕਰ ਰਿਹਾ ਸੀ, ਉੱਥੇ ਮਨਾ ਲਿਆ, ਮੁੜ ਕੇ ਇੱਥੇ ਆ ਕੇ ਮਨਾ ਲਿਆ। ਦੱਸੋ ਫਿਰ ਕੀ ਲਾ ਰਿਹਾ? ਇਸ ਕਰਕੇ ਭੰਬੜ ਪੁੱਛੇ ਤੁਸੀਂ ਕਿਉਂ ਪਾਉਂਦੇ ਹੋ ਇਹਦੇ ਵਿੱਚ? ਮੂਲ ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ ਹੁਣ ਇਸ ਸਾਲ ਦੇ ਵਿੱਚ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਦੁਬਾਰੀ ਮਨਾਓਗੇ, ਐਸਾ ਮਤਲਬ ਕਿ 22 ਦੇ ਵਿੱਚ ਜੀ ਜੀ ਜੀ। ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ ਤੇ, ਤੁਸੀਂ ਇਸ ਵਕਤ ਮੇਰੇ ਨਾਲ ਰੇਡੀਓ ਪੰਜਾਬ ਟੂਡੇ ਦੇ ਤੋਂ ਬਠਿੰਡਾ ਤੋਂ ਜੁੜੇ ਹੋਏ ਹੋ, ਅਤੇ ਮੇਰੀ ਗੁਜ਼ਾਰਿਸ਼ ਸਾਰੇ ਵੀਰਾਂ ਨੂੰ ਵਾਰ ਵਾਰ ਮੈਂ ਕਰ ਰਿਹਾ ਕਿ ਕਿਉਂਕਿ ਬਾਹਰ ਤੁਹਾਡੇ ਕੋਲ ਪਹੁੰਚਿਆ ਨਹੀਂ ਗਿਆ, ਐਡਵਰਟੀਜ਼ਮੈਂਟਸ ਠੀਕ ਆ ਚੱਲ ਰਹੀਆਂ ਨੇ, ਪਰ ਪੇਮੈਂਟ ਜਿਹੜੀ ਹੈ ਸਾਨੂੰ ਜਿਹੜੀ ਉੱਥੇ ਜਾ ਕੇ ਕਈ ਭਰਾਵਾਂ ਤੋਂ ਲੈਣੀ ਹੁੰਦੀ ਹੈ। ਸੋ ਰੇਡੀਓ ਪੰਜਾਬ ਟੂਡੇ ਨੂੰ ਫੰਡਸ ਦੀ ਜ਼ਰੂਰਤ ਹੈਗੀ ਆ, ਅਤੇ ਕਿਰਪਾ ਕਰਕੇ ਤੁਸੀਂ ਸਪੋਂਸਰ ਕਰੋ ਪ੍ਰੋਗਰਾਮ ਨੂੰ, ਐਡਵਰਟੀਜ਼ਮੈਂਟਸ ਦਿਓ, ਅਸੀਂ ਤੁਹਾਡੇ ਬਹੁਤ ਰਿਣੀ ਹੋਵਾਂਗੇ, ਕਿਉਂਕਿ ਤੁਹਾਡੀ ਬਦੌਲਤ ਹੀ ਰੇਡੀਓ ਪੰਜਾਬ ਟੂਡੇ ਹਰ ਰੋਜ਼ ਪਲਾਂਘਾਂ ਜਿਹੜੀਆਂ ਪੱਟ ਰਿਹਾ, ਅਤੇ ਇਸ ਤੋਂ ਬਿਨਾਂ ਜਿਹੜਾ ਮੁਸ਼ਕਿਲ ਸੀ। ਸੋ ਤੁਸੀਂ ਲਗਾਤਾਰ ਜਿਹੜਾ ਸਾਨੂੰ ਸਹਿਯੋਗ ਕਰਦੇ ਆ ਰਹੇ ਹੋ, ਹੋਰ ਸਹਿਯੋਗ ਵੀ ਤੁਹਾਡੇ ਤੋਂ ਅਸੀਂ ਸਾਨੂੰ ਅਸੀਂ ਮਾਣ ਨਾਲ ਜਿਹੜਾ ਤੁਹਾਡੇ ਤੋਂ ਲੈ ਸਕਦੇ ਹਾਂ, ਮੰਗ ਸਕਦੇ ਹਾਂ। ਸੋ ਇਹਦੇ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ 9780141741 ਦੇ ਉੱਤੇ। ਸੋ ਪੱਟੀ ਸਾਹਿਬ, ਅਸੀਂ ਹਮੇਸ਼ਾ ਰਿਣੀ ਹਾਂ ਜੀ, ਸਾਡੇ ਲਿਸਨਰਸ ਦੇ ਨੇੜੇ ਨੇੜੇ ਸਾਨੂੰ ਹਮੇਸ਼ਾ ਹੀ ਸਹਿਯੋਗ ਦਿੰਦੇ ਰਹਿੰਦੇ। ਬਿਲਕੁਲ ਜੀ, ਬਿਲਕੁਲ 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 ਜੀ। ਅਤੇ ਆ ਬਬਲੂ ਜੋਸ਼ ਕੌਣ ਹੈ ਜੀ? ਬੜਾ ਉਹਨੇ ਕੋਈ ਸੱਪ ਕੱਢਿਆ, ਕਹਿੰਦੇ ਕਮੇਟੀ ਦਾ ਪ੍ਰਧਾਨ ਸ਼ਰਾਬ ਵੰਡ ਰਿਹਾ, ਕਹਿੰਦੇ ਕਿਹੜੀ ਗੁਰਦੁਆਰਾ ਵੰਡ ਰਿਹਾ ਜੀ? ਦੇਖੋ ਜੀ, ਕਰਮਜੀਤ ਸਿੰਘ ਜੋਸ਼ ਔਰ ਬਬਲੂ, ਇਹ ਬੀਬੀ ਮਹਿੰਦਰ ਕੌਰ ਜੋਸ਼ ਦਾ ਜਿਹੜਾ ਵਾ ਬੇਟਾ ਵਾ। ਅੱਛਾ ਜੀ, ਪੁਰਾਣੇ ਅਕਾਲੀ ਦਲ ਵਾਲੇ ਬੀਬੀ ਜੀ ਜੀ। ਸ਼ਾਮ ਤਰਾਸੀ ਹਲਕੇ ਤੋਂ ਬੀਬੀ ਜਿਹੜੀ ਮਹਿੰਦਰ ਕੌਰ ਜੋਸ਼ ਚੋਣ ਲੜਦੇ ਰਹੀ, ਤੇ 3 ਵਾਰੀ ਵਿਧਾਇਕ ਰਹੀ ਆ, 1 ਵਾਰੀ ਸ਼ਾਇਦ ਮੰਤਰੀ ਬਣੀ ਤੇ ਪਾਰਲੀਮੈਂਟ ਸੈਕਟਰੀ ਬਣੀ ਜੀ।
ਐਤਕੀ ਉਹ ਹਲਕਾ ਜਿਹੜਾ ਵਾ ਉਹ ਬਸਪਾ ਦੇ ਹਿੱਸੇ ਚੋਣ ਕਰਕੇ ਉੱਥੇ ਅੰਜੀ ਧਰਮਿੰਦਰ ਸਿੰਘ ਜਿਹੜਾ ਵੇਖ ਲੋ ਉਹ ਇਲੈਕਸ਼ਨ ਲੜ ਰਹੇ ਨੇ ਤੰਦਰਾਕੀ ਨਾ ਉਹਨਾਂ ਦਾ। ਹੁਣ ਇਹਨੂੰ ਬੀਬੀ ਨੂੰ ਟਿਕਟ ਨੀ ਮਿਲੀ, ਕਹਿੰਦੀ ਮੇਰਾ ਕਸੂਰ ਦੱਸੋ ਕੀ ਜੀ, ਮੈਂ ਗੁਨਾਹ ਕੀ ਕੀਤਾ। ਅਕਾਲੀ ਦਲ ਦੇ ਵਿੱਚ ਬਚਪਨ ਤੋਂ ਅਕਾਲੀ ਦਲ ਦੇ ਵਿੱਚ, ਅਕਾਲੀ ਦਲ ਚ ਰਹਿ, ਅਕਾਲੀ ਦਲ ਚ ਸੇਵਾ ਕੀਤੀ, ਮੇਰੀ ਟਿਕਟ ਕਿਉਂ ਖੋਈ ਗਈ? ਉਹ ਕਹਿੰਦੇ ਨਾ ਜੀ ਬੀਬੀ ਜੀ, ਜੋ ਕਰਤਾ ਠੀਕ ਕਰਤਾ ਸੀ, ਤੁਹਾਨੂੰ ਪਤਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਡਿਕਟੇਟਰਸ਼ਿਪ ਤਾਂ ਹੈਗਾ ਹੀ, ਜੋ ਕਰਤਾ ਕਰਤਾ ਜੋ ਤੁਸੀਂ ਚਲਾ। ਹੁਣ ਬੀਬੀ ਨੇ ਉੱਥੇ ਬਿਗਲ ਵਜਾ ਦਿੱਤਾ ਬਗਾਵਤ ਦਾ ਤੇ ਬਕਾਇਦਾ ਤੌਰ ਤੇ ਰਿਜ਼ਾਈਨ ਕਰਤਾ ਉੱਥੋਂ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਨੂੰ। ਜੇ ਉਹਨਾਂ ਨੇ ਰਿਜ਼ਾਈਨ ਕਰਤਾ, ਤੁਹਾਨੂੰ ਪਤਾ ਇੱਕ ਰਾਜੇ ਵਾਲਾ ਸ਼ਾਇਦ ਹੈਗੇ ਨੇ ਸਰਦਾਰ ਸਾਧੂ ਸਿੰਘ ਤੇ ਉਹਨਾਂ ਦੇ ਬੇਟੇ ਜਗਤਾਰ ਸਿੰਘ ਤੁਹਾਡੇ ਇਲਾਕੇ ਦੇ ਬੱਗੇ ਪੁਰਾਣੇ ਦੇ ਨੇ, ਉਹਨਾਂ ਵੀ ਮੁੱਢਲੀ ਮੈਂਬਰਸ਼ਿਪ ਤੋਂ ਰਿਜ਼ਾਈਨ ਕੀਤਾ ਵਾ। ਉਮੀਦ ਹੈ ਵੀ 5 ਤਰੀਕ ਨੂੰ ਇਹ ਵੀ ਜਾ ਕੇ ਉਹ ਜਿਹੜਾ ਵਾ ਉਹ ਸਰੂਪਾ ਪਾ ਦੇਣਗੇ ਮੋਦੀ ਸਾਹਿਬ ਕੋਲੋਂ ਵੀ ਅਸੀਂ ਜੀ। ਆ ਉੱਥੇ ਤਾਂ ਤੁਹਾਨੂੰ ਦੱਸਿਆ ਵੀ 117 ਵਾਲੀ ਜਿਹੜੀ ਹੈਗੀ ਆ ਬੱਸ ਖੜੀ ਹੈ, ਹਾਂਜੀ ਉਹ ਤਾਂ ਕਹਿੰਦੇ ਵੀ ਆ ਜਾਓ, ਅਜੋ ਸੀਟਾਂ ਬਣੀਆਂ ਖਾਲੀ ਪਈਆਂ। ਉਹਦੇ ਵਿੱਚ ਜਾ ਸਕਦੇ ਨੇ ਵਿੱਚ, ਲੇਕਿਨ ਉਹਦੇ ਵਿੱਚ ਕਰਮਜੀਤ ਸਿੰਘ ਬਲਬੂ ਜਿਹੜਾ ਵਾ, ਕਰਮਜੀਤ ਸਿੰਘ ਜੋਸ਼ ਬਲਬੂ, ਇਹ ਬੀਬੀ ਹਰਮਿੰਦਰ ਕੌਰ ਦਾ ਬੇਟਾ, ਇਹਨੇ ਦੋਸ਼ ਲਾਇਆ ਇਸ ਗੱਲ ਦਾ ਵੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਇਹ ਜਿਹੜੀਆਂ ਰੈਲੀਆਂ ਹੋ ਰਹੀਆਂ ਸੁਖਬੀਰ ਬਾਦਲ ਦੀਆਂ, ਉਹਨਾਂ ਚ ਸ਼ਰਾਬ ਵੰਡ ਰਿਹਾ। ਜੇ ਕਿਤੇ ਆਉਂਦੇ ਹੁੰਦੇ ਅੱਗ ਵਾਲੀ ਤਾਂ ਧੂਆ ਫੇਰ ਨਿਕਲ ਜਾਂਦਾ, ਕੋਈ ਗੱਲਬਾਤ ਵਾਲੀ ਸਹੀ ਹੋਊਗੀ। ਹਾਲੀ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਬੀ ਨੇ ਟੋਟਲੀ ਇਨਕਾਰ ਕੀਤਾ ਵੀ ਇਹ ਜਿਹੜੇ ਦੋਸ਼ ਆ ਇਹ ਬਿਲਕੁਲ ਬੇਬੁਨਿਆਦ ਨੇ ਜੀ। ਸਿੱਖ ਨੂੰ ਕਹਿੰਦਾ ਠੀਕ ਹੈ, ਮੇਰੇ ਕੋਲ ਸਬੂਤ ਹੈ, ਕਿਸੇ ਦਿਓ ਸਬੂਤ ਹੈ ਤੁਹਾਡੇ ਕੋਲ? ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗਾ। ਰੈਲੀਆਂ ਦੇ ਵਿੱਚ ਲੋਕਾਂ ਨੂੰ ਜਿਹੜੀਆਂ ਉਹ ਤੁਹਾਨੂੰ ਪਤਾ ਪੈਸੇ ਵੀ ਦਿੱਤੇ ਜਾਂਦੇ ਤੇ ਦਾਰੂ ਵੀ ਦਿੱਤੀ ਜਾਂਦੀ, ਇਹ ਵੰਡੀ ਜਾਂਦੀ ਹੈ, ਉਹਨਾਂ ਨੂੰ ਵੰਡ ਕੇ ਫਿਰ ਹੀ ਲੋਕ ਲੈਂਦੇ ਜਾਂਦੇ ਨੇ, ਇੰਨੀ ਵੱਡੀ ਗਿਣਤੀ ਲੋਕਾਂ ਕੋਲ ਟਾਈਮ ਕਿੱਥੇ। ਇਸ ਕਰਕੇ ਉਹਦਾ ਦੋਸ਼ ਸਹੀ ਹੋਵੇ ਜਾਂ ਨਹੀਂ ਸਹੀ ਹੋਵੇ, ਲੇਕਿਨ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਦੋਸ਼ ਲੱਗਣਾ ਇੱਕ ਬੜੀ ਵੱਡੀ ਗੱਲ ਆ ਜੀ। ਇਹਦੀ ਬਕਾਇਦਾ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੜਤਾਲ ਹੋਣੀ ਚਾਹੀਦੀ ਵੀ ਇਹ ਗੱਲ ਸੱਚੀ ਆ ਕਿ ਝੂਠੀ ਆ। ਇਹ ਬੜੀ ਹਿੱਕ ਦੇ ਜ਼ੋਰ ਨਾਲ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਇਹਨਾਂ ਦੋਸ਼ਾਂ ਬਾਰੇ ਸਪਸ਼ਟ ਕਰਨਾ ਚਾਹੀਦਾ ਵੀ ਉਹਦੇ ਦੋਸ਼ ਦੇ ਕਿਉਂ ਲੈ, ਕੋਈ ਤੁਹਾਡੇ ਕੋਲ ਸਬੂਤ ਹੈਗਾ ਤਾਂ ਲਓ ਉਹਦੇ ਕੋਲ, ਨਹੀਂ ਤਾਂ ਕੇਸ ਕਰੋ ਉੱਤੇ ਜੀ। ਹਾਂ ਬਿਲਕੁਲ ਜੀ, ਇੰਨਾ ਕੁ ਤਾਂ ਕਰਨਾ ਪਊ, ਨਹੀਂ ਤਾਂ ਇਹ ਤਾਂ ਬਹੁਤ ਵੱਡਾ ਇਲਜ਼ਾਮ ਹੈ ਜੀ, ਇਹ ਛੋਟਾ ਇਲਜ਼ਾਮ ਨਹੀਂ ਹੈ। ਪਰ ਉੱਧਰ ਕਹਿੰਦੇ ਸ਼੍ਰੋਮਣੀ ਕਮੇਟੀ ਨੇ ਕਮੇਟੀ ਦਰ ਕਮੇਟੀ ਬਣਾਉਣ ਦਾ ਰਿਕਾਰਡ ਤੋੜਨ ਦਾ ਮਨ ਬਣਾ ਲਿਆ ਜੀ। ਬਿਲਕੁਲ ਜੀ, ਤੇ ਨਾਲ ਕਹਿੰਦੇ ਜਿਹੜਾ ਸਰੂਪਾਂ ਵਾਲੇ ਮਾਮਲੇ ਤੇ ਕਹਿੰਦੇ ਉਸ ਕਮੇਟੀ ਦਰ ਕਮੇਟੀ ਜਿਹੜੀ ਬਣੀ ਸੀ ਉਹਨੇ ਕੋਈ ਫੈਸਲਾ ਦੇ ਦਿੱਤਾ, ਕਹਿੰਦੇ ਬਾ ਇੱਜ਼ਤ। ਵੇਖੋ ਜਿਹੜੀ ਸਬ ਕਮੇਟੀ ਬਣੀ ਸੀ ਮੇਖਾ ਸ਼ਾਹ ਦੇ 5 ਮੈਂਬਰ ਦੀ ਬਣੀ ਸੀ, ਜਿਹਦੇ 2 ਮੈਂਬਰ ਹਾਜ਼ਰ ਹੀ ਨਹੀਂ ਹੋਏ, ਇੱਕ ਤਾਂ ਬੀਜੇਪੀ ਚਲ ਗਿਆ ਤੇ ਇੱਕ ਵੈਸੇ ਵਿਰੁੱਧ ਚਰਚਾ, ਉਹ ਮੀਟਿੰਗ ਚ ਨੀ ਆਏ। ਹਾਈ ਕੋਰਟ ਦੇ ਵਿੱਚ ਕੇਸ ਦੀ ਤਰੀਕ ਹੈ ਤੇ ਉਸ ਕੇਸ ਦੀ ਪਹਿਲਾਂ ਨਿਪਟਾਰਾ ਕਰਨਾ ਵਾਸਤੇ ਜ਼ਰੂਰੀ ਸੀ ਜੀ। ਹੁਣ ਜਿਹੜੀ ਸਬ ਕਮੇਟੀ ਬਣਾਈ ਸੀ ਉਹਦਾ ਮਤ ਹੁੰਦਾ ਸਭ ਕੁਝ ਮਿੱਟੀ ਕਰ ਦਿਓ ਭਾਈ, ਕੋਈ ਲੋੜ ਨੀ ਇਹਦੀ। ਪਹਿਲਾਂ ਸ਼੍ਰੋਮਣੀ ਕਮੇਟੀ ਦੀ ਐਗਜੈਕਟਿਵ ਨੇ ਬਤਾ ਪਾਸ ਕੀਤਾ ਵੀ ਇਹਦੇ ਉੱਤੇ ਜਿਹੜੇ ਸਰੂਪ ਨਹੀਂ ਲੱਭ ਰਹੇ ਤੇ ਜਥੇਦਾਰ ਅਕਾਲ ਤਖ਼ਤ ਕਾਰਵਾਈ ਕਰੇ ਜੀ। ਜਥੇਦਾਰ ਅਕਾਲ ਤਖ਼ਤ ਨੇ ਬਕਾਇਦਾ ਤੌਰ ਤੇ ਇੱਕ ਜਿਹੜਾ ਸੀ ਆਂਧਰਾ ਪ੍ਰਦੇਸ਼ ਤੋਂ ਵਕੀਲ ਲਿਆ ਕੇ ਤੇ ਉਹਦੀ ਕਮਾਨ ਥੱਲੇ ਇੱਕ ਕਮੇਟੀ ਬਣਾਈ ਜੀ। ਬਣਾਈ ਤੇ ਇੱਕ ਲੇਡੀ ਜੱਜ ਥੱਲੇ ਸੀ, ਲੇਡੀ ਜੱਜ ਨੇ ਇਨਕਾਰ ਕਰਤਾ ਵੀ ਮੈਂ ਨੀ ਆ ਸਕਦੀ, ਮੇਰੇ ਕੋਲ ਟਾਈਮ ਹੈ ਨਹੀਂ। ਮੁੜ ਕੇ ਉਹ ਜਿਹੜਾ ਵਕੀਲ ਕਮੇਟੀ ਦੇ ਮੈਂਬਰ ਸੀ ਥੱਲੇ ਕਮੇਟੀ ਬਣਾ ਦਿੱਤੀ ਤੇ ਇਹ ਪਹਿਲਾਂ ਕਹਿੰਦੇ ਸੀ 268 ਸਰੂਪ ਨੇ, ਲੇਕਿਨ ਜਦੋਂ ਪੜਤਾਲ ਕੀਤੀ ਕਿਤੇ ਨਹੀਂ 328 ਗੁੰਮ ਹੈਗੇ ਆ ਜੀ। ਤੇ ਜਥੇਦਾਰ ਅਕਾਲ ਤਖ਼ਤ ਨੇ ਫਸੀਲ ਤੇ ਖਲੋ ਕੇ ਇੰਨੀ ਗੱਲ ਕਹੀ ਸੀ ਵੀ ਜਿਹੜੇ ਦੋਸ਼ੀ ਉਹਨਾਂ ਦੇ ਖਿਲਾਫ਼ ਮੁਕੱਦਮੇ ਦਰਜ ਕਰਾਏ ਜਾਣਗੇ ਨੂੰ ਸੇਵਾ ਕਹੀ ਜਾਣਗੀਆਂ ਜੀ। ਤਾਂ ਜਦੋਂ ਸ਼੍ਰੋਮਣੀ ਕਮੇਟੀ ਕੋਲ ਚਲੇ ਗਿਆ ਪਤਾ ਲੱਗਾ ਵੀ ਆਪਣੇ ਬੰਦੇ ਫਸਦੇ ਤੇ ਸ਼੍ਰੋਮਣੀ ਕਮੇਟੀ ਨੇ ਫਿਰ ਕਹਿ ਦਿੱਤਾ ਨਹੀਂ ਜੀ ਓਬਜੈਕਟਿਵ ਦੇ ਉੱਤੇ ਅਸੀਂ ਆਪ ਪੜਤਾਲ ਕਰਾਂਗੇ। ਜੇ ਬਕਾਇਦਾ ਤੌਰ ਤੇ ਉਹ ਪੁਲਿਸ ਪੜਤਾਲ ਕਰਦੀ ਤੇ ਬੜਾ ਕੁਛ ਨਿਕਲਣਾ ਸੀ। ਇੱਕ ਨੀ ਇਹ 300 ਨੀ ਹੋਲ ਕੇ ਨਿਕਲਣੇ ਸੀ। ਹੁਣ ਇਹ ਕਮੇਟੀ ਨੇ ਪੜਤਾਲ ਕਰਕੇ ਬਕਾਇਦਾ ਤੌਰ ਤੇ ਉਸ ਬੰਦੇ ਨੂੰ ਤੰਗ ਦਿੱਤਾ ਵਾ ਜਿਹੜੇ ਬੰਦੇ ਨੇ ਆ ਕੇ ਦੱਸਿਆ ਸੀ ਭਾਈ ਉੱਥੇ ਆ ਹੇਰਾਫੇਰੀ ਹੋ ਰਹੀ ਜੇ ਕੋਈ ਪ੍ਰਬੰਧ ਕਰ ਲਓ ਜੀ। ਕਮਲਜੀਤ ਸਿੰਘ ਕਲਰਕ ਜਦੋਂ ਉੱਥੋਂ ਰਿਟਾਇਰ ਹੋਣ ਲੱਗਾ
ਉਹਦੇ ਤੇ ਦੋਸ਼ ਮੜਿਆ ਤੇ ਉਹਨੇ ਫਿਰ ਅਖਬਾਰਾਂ ਨੂੰ ਖਬਰ ਦਿੱਤੀ ਕਿ ਮੇਰੇ ਨਾਲ ਜਿਆਸਤੀ ਕੀਤੀ ਜਾ ਰਹੀ ਜੀ। ਬਕਾਇਦਾ ਤੌਰ ਤੇ ਕਵਲਜੀਤ ਸਿੰਘ ਦਾ ਦੋਸ਼ ਆ ਕਿ ਇਹ ਸਾਨੂੰ ਅਧਿਕਾਰੀ ਬਕਾਇਦਾ ਤੌਰ ਤੇ ਸਲਿੱਪ ਭੇਜਦੇ ਸੀ ਵੀ ਆਹ ਜਿਹੜਾ ਸਰੂਪ ਫਲਾਣੇ ਬੰਦੇ ਨੂੰ ਦੇ ਦਿਓ, ਸਾਡੀ ਸਲਿੱਪ ਤੇ ਮਜਬੂਰੀ ਹੁੰਦੀ ਸੀ। ਲੇਕਿਨ ਉਹ ਕਹਿੰਦਾ ਮੈਂ ਕਈ ਵਾਰੀ ਇਹਨਾਂ ਸਕੱਤਰਾਂ ਕੋਲੇ ਗਿਆ, ਮਹਾਰਾਜ ਜੀ ਦੇਖੋ ਕਰਦੇ ਕਰਦੇ ਕੋਈ ਨੀ, ਤੁਸੀਂ ਕਰ ਲੈਂਦੇ ਤੇ ਹੁਣ ਮੈਂ ਰਿਟਾਇਰ ਹੋਣਾ ਤੇ ਮੈਂ ਪਰਚੀਆਂ ਲੈ ਗਿਆ ਸਾਰੀਆਂ। ਉਦੋਂ ਪਰਚੀਆਂ ਵੇਖ ਕੇ ਮੈਨੂੰ ਵਾਪਸ ਕਰਤੀਆਂ। ਮੁੜ ਕੇ ਜਦੋਂ ਅਖਬਾਰਾਂ ਚ ਰੌਲਾ ਪਿਆ ਤੇ ਮਹਿੰਦਰ ਸਿੰਘ ਆਦੀ ਤੇ ਦੋਸ਼ ਲਾਉਂਦੇ ਨੇ, ਉਹਨੇ ਮੈਨੂੰ ਬੁਲਾਇਆ, ਉਹ ਪ੍ਰਧਾਨ ਦਾ ਪੀਏ ਵੀ ਸੀਗਾ ਤੇ ਸੈਕਟਰੀ ਵੀ ਸੀਗਾ, ਉਹਨੇ ਪਰਚੀਆਂ ਲੈ ਕੇ ਆਪਣੇ ਕੋਲ ਰੱਖ ਲਈ ਨਾ ਜਿੱਥੇ ਜੋਲਾ ਦਾ ਲਾਲਾ ਬਹਿ ਜਾਂਦਾ ਪਰਚੀ ਮੈਚ। ਉਹ ਕਹਿੰਦਾ ਠੀਕ ਮੇਰੇ ਤੇ ਪਰਚਾ ਕਰਾ ਤੇ ਮੈਂ ਘਰ ਜਾ ਕੇ ਕਰਨਾ, ਫਿਰ ਮੈਂ ਦੱਸੂਗਾ ਪੁਲਿਸ ਨੂੰ ਕੌਣ ਕੌਣ ਦੋਸ਼ੀ ਹੈਗਾ। ਇਹਨਾਂ ਨੇ ਉਹਨੂੰ ਰਿਟਾਇਰ ਵੀ ਨੀ ਕੀਤਾ ਤੇ ਬਕਾਇਦਾ ਤੌਰ ਤੇ ਫੰਡ ਵੀ ਨੀ ਦਿੱਤੇ, ਉਹ ਵਿਚਾਰਾ ਅਜੇ ਸਸਪੈਂਡ ਕਰਿਆ ਹੋਣ ਲਿਆ। ਗੁਰਮੁਖ ਸਿੰਘ ਸੀਗਾ ਸੁਪਰਵਾਈਜ਼ਰ ਜੀ, ਜਿਹਨੇ ਆ ਕੇ ਦੱਸਿਆ ਇਹਨਾਂ ਨੂੰ ਵੀ ਉੱਥੇ ਆ ਕੁਛ ਹੋ ਰਿਹਾ, ਤੇ ਗੁਰਮੁਖ ਸਿੰਘ ਸੁਪਰਵਾਈਜ਼ਰ ਦੇ ਬਾਅਦ ਦੇ ਵਿੱਚ ਜਿਹੜੀ ਸੀ ਪੜਤਾਲ ਜਿਹੜੀ ਹੋਈ, 16 ਵਿਅਕਤੀ ਦੋਸ਼ੀ ਪਾਏ ਗਏ ਇਹਦੇ ਵਿੱਚ ਜੀ, 16 ਵਿਅਕਤੀ ਦੋਸ਼ੀ ਪਏ, ਸਸਪੈਂਡ ਕਰਤੇ ਸਾਰੇ ਸਸਪੈਂਡ ਚੱਲਣ ਦੇ ਅਜੇ ਵੀ, ਤਨਖਾਹਾਂ ਵਧੀਆ ਲੈਣ ਦੇ, ਕੱਲ ਨੂੰ ਹੁਣ ਬਹਾਲ ਹੋਣਗੇ ਤੇ ਪੂਰੀ ਤਨਖਾਹ ਵਧਾ ਦੇਣਗੇ ਆਪਣੀਆਂ। ਗੁਰਮੁਖ ਸਿੰਘ ਨੂੰ ਇਹਨਾਂ ਨੇ ਗੱਲ ਕਿਉਂ ਰਿਟਾਇਰਮੈਂਟ ਤੇ ਜੀ, ਉਹਨੂੰ ਰਿਟਾਇਰ ਕਰਨ ਤੋਂ ਪਹਿਲਾਂ 5 ਲੱਖ ਦਾ ਰੁਪਇਆ ਜੁਰਮਾਨਾ ਪਾਤਾ ਭਾਈ, 328 ਸਰੂਪਾਂ ਦਾ ਤੈਨੂੰ ਜਿਹੜੀ ਭੇਟਾ ਪਾਈ ਜਾਂਦੀ ਆ 1539 ਤੇ ਬਣਦੀ ਇੱਕ ਦੀ। ਅੱਛਾ ਜੀ, ਉਹ ਤੂੰ ਜਮਾ ਕਰਾ ਦੇ ਤੇ ਤੇਰੇ ਕੋਲੋਂ ਬੁਲਾ ਲਾ ਦਿੰਦੇ ਆ ਜੀ। ਹੁਣ ਗੁਰਮੁਖ ਸਿੰਘ ਨੇ ਪ੍ਰੈਸ ਜਾਰੀ ਕੀਤਾ ਵੀ ਭਾਈ ਵੇਖੋ ਮੇਰਾ ਕਸੂਰ ਕੀ, ਮੈਂ ਤਾਂ ਦੱਸਿਆ ਕਿਨੂੰ ਇੱਕ ਬੜਾ ਹੋ ਲਿਆ ਉੱਥੇ, ਤੇ ਪੁੱਠਾ ਮੈਨੂੰ ਹੀ ਕਰਤਾ, ਮੈਨੂੰ ਚੱਲ ਕੇ ਰੱਖਤਾ ਉੱਥੇ, ਜਿਹੜੇ ਅਸਲੀ ਦੋਸ਼ੀ ਤੇ ਬਾਹਰ ਤੁਰੇ ਫਿਰਦੇ ਨੇ, ਅਸਲੀ ਦੋਸ਼ੀ ਤੇ ਪੜਤਾਲਾ ਕਰਾਉਣ ਵਾਲੇ ਨੇ ਜੀ। ਹੁਣ ਗੁਰਮੁਖ ਸਿੰਘ ਆਪਣੀ ਜਗ੍ਹਾ ਚੜਿਆ ਵੀ ਤੁਸੀਂ ਮੈਨੂੰ ਬਾਜਿਤ ਬਰੀ ਕਰੋ, ਮੇਰਾ ਕੋਈ ਕਸੂਰ ਨੀ, ਨਾ ਮੈਂ ਸ਼ੁਰੂ ਵੇਚਿਆ ਨਾ ਮੈਂ ਸ਼ੁਰੂ ਵੇਚਣ ਗਿਆ ਕਿਤੇ, ਮੈਂ ਤੁਹਾਨੂੰ ਦੱਸਿਆ ਕਿ ਉਹਨੂੰ 5 ਲੱਖ ਜੁਰਮਾਨਾ ਪਾਤਾ, ਇਹਨਾਂ ਨੇ 5 ਲੱਖ ਜਮਾ ਕਰਾਇਆ ਤੇ ਰਿਟਾਇਰ ਕਰ ਦਿੰਦੇ ਆ। ਉਹਨੂੰ ਇੱਕ ਤੇ ਸਾਰਾ ਲੋਡ ਪਾਉਣ ਤੋਂ ਬਾਅਦ ਕੀ ਹੋਏਗਾ, ਜਿਹੜੇ ਬਾਕੀ ਬੰਦੇ ਉਹ ਸਾਰੇ ਬਰੀ ਹੋ ਕੇ ਆਪੋ ਆਪਣੀਆਂ ਡਿਊਟੀਆਂ ਤੇ ਆ ਜਾਣਗੇ। ਆਹੀ ਚੀਜ਼ ਭਾਲਦੇ ਸੀ, ਇਹੀ ਚੀਜ਼ ਭਾਲਦੇ ਸੀਗੇ। ਉਹਦੇ ਤੇ ਜਿਹੜੀ ਸਾਡੇ ਸਿੱਖ ਸਦਭਾਵਨਾ ਦਲ ਤੇ ਦਮਨੀਕ ਟਕਸਾਲ ਦੇ ਇਕਦਾਰਾਂ ਤੇ ਸਿੱਖ ਜੀਵ ਭਿੰਡਰਾਂ ਵਾਲਿਆਂ ਦਾ ਰੌਲਾ ਪਾਤਾ, ਸਤਿਕਾਰ ਕਮੇਟੀ ਰੌਲਾ ਪਾਤਾ ਵੀ ਤੁਸੀਂ ਕਰ ਕੀ ਰਹੇ ਹੋ, ਸਾਨੂੰ ਨੀ ਪਤਾ ਤੁਸੀਂ 5 ਲੱਖ ਦਿੰਦੇ ਹੋ ਕਿ 10 ਲੱਖ, ਇੱਥੇ ਤੁਸੀਂ ਇੱਕੋ ਗੱਲ ਕਹਿੰਦੇ, ਤੁਹਾਨੂੰ ਦੱਸ ਦਿਓ ਸਰੂਪ ਗਿਆ ਕਿੱਥੇ ਜੀ ਜੀ, ਅਸੀਂ ਜਾ ਕੇ ਵੇਖੀ ਸੇਫ ਹੈ, ਜਿੱਥੇ ਗਏ ਸੇਫ ਨੀ ਸੇਫ, ਉਹ ਤੁਹਾਡੇ ਕਹਿਣ ਤੇ ਸੇਫ ਹੋ ਸਕਦਾ, ਦੱਸੋ ਕਿੱਥੇ ਗਏ, ਅਸੀਂ ਮਤਲਬ ਸੇਫ ਹੈ ਗਿਆ ਕਿੱਥੇ, ਉਹ ਦੱਸਣ ਨੂੰ ਤਿਆਰ ਨੀ ਗਏ। ਉਹ ਤੇ ਕੈਪਟਨ ਅਮਰਿੰਦਰ ਸਿੰਘ ਨੇ ਵਧੀਆ ਕੀਤਾ ਵੀ ਜਿਹੜਾ ਕਾਊਂਟਰ ਪਰਚਾ ਦਰਜ ਕਰਤਾ, ਨਹੀਂ ਤੇ ਉਹਨਾਂ ਵਿਚਾਰੇ ਕੋਈ ਸੁਣਵਾਈ ਨੀ ਸੀ ਕਾਊਂਟਰ ਪਰਚੇ ਤੇ ਥੋੜਾ ਜਿਹਾ ਹੋ ਜਾਣਗੇ। ਹਾਂਜੀ ਹਾਂਜੀ, ਇਸ ਕਰਕੇ SGPC ਦੇ ਵਿੱਚ ਇੱਕ ਬੰਦੇ ਨੂੰ ਬਲੀ ਦਾ ਬੱਕਰਾ ਬਣਾ ਕੇ ਬਾਕੀ ਜਿਹੜੇ 15 ਨੂੰ ਬਰੀ ਕੀਤਾ ਜਾ ਰਿਹਾ ਵਾ ਜੀ। ਉਹ ਬੰਦਾ ਢੰਡਿਆ ਵੀ ਮੈਨੂੰ ਕਹਿੰਦੇ ਨੇ ਬਲੀ ਦਾ ਬੱਕਰਾ ਕਿਉਂ ਬਣਾ ਰਹੇ ਜੀ। ਜੇ ਸਮਾਂ ਹੈ ਤਾਂ ਕਾਲੀ ਚਰਨ ਦੀ ਕੁੰਡਲੀ ਖੋਲ ਲਈਏ ਥੋੜੀ ਜੀ, ਖੋਲੋ ਅਕਾਲੀ ਚਰਨ ਘਵਾਉਂਦਾ ਮਹਾਰਾਜਾ ਜਿਹੜਾ ਮੱਧ ਪ੍ਰਦੇਸ਼ 'ਚੋਂ ਫੜਿਆ, ਜਿਹਨੇ ਮਹਾਤਮਾ ਗਾਂਧੀ ਫੜਿਆ, ਕਹਿੰਦੇ ਜੀ 8ਵੀਂ ਪਾਸ ਹੈ ਅਤੇ ਜਦੋਂ ਸਕੂਲ ਜਾਣਾ ਹੁੰਦਾ ਜੀ ਕਹਿੰਦੇ ਢਿੱਡ ਫੜ ਕੇ ਬਿਮਾਰ ਹੋ ਜਾਂਦਾ, ਤੂੰ ਬਾਡੀ ਬਿਲਡਰ ਬਣਿਆ ਫਿਰਦਾ ਜੀ। ਦੇਖੋ ਜਿਹੜੀ ਕਾਲੀ ਚਰਨ ਦੀ ਤੁਸੀਂ ਗੱਲ ਕਰਦੇ ਹੋ, ਬਕਾਇਦਾ ਤੌਰ ਤੇ ਉੱਤਰਾਖੰਡ ਦੇ ਹਰਿਦੁਆਰ ਵਿੱਚ ਇੱਕ ਜਿਹੜੀ ਧਰਮ ਸੰਸਦ ਹੋਈ, ਉੱਥੇ ਕਾਨੂੰਨ ਪਾਸ ਕੀਤੇ, ਇੱਕ ਬੀਬੀ ਹੈਗੀ ਨੇ ਸਾਹਿਬ, ਉਹਨੇ ਕਿਹਾ ਵੀ ਨੌਜਵਾਨੋ 5000 ਦਾ ਮੋਬਾਈਲ ਨਾ ਖਰੀਦੋ, 1 ਲੱਖ ਰੁਪਏ ਦਾ ਹਥਿਆਰ ਖਰੀਦੋ, ਜਿੱਦਾਂ ਤੁਸੀਂ 20 ਲੱਖ ਮੁਸਲਮਾਨ ਮਾਰਤੇ ਸਾਡਾ ਹਿੰਦੂ ਰਾਸਤਾ ਤੇ ਬਣ ਜਾਣਾ। ਅੱਗੋਂ ਅਗਰ ਜਿਹੜੇ ਨਸਰੂਦੀਨ ਹੈਗੇ ਆ, ਨਸਰੂਦੀਨ ਉਹਨੇ ਕਹਿਤਾ ਬੀਬੀ ਇੰਨਾ ਸੌਖਾ ਨੀ ਹੈਗਾ, ਚੋਰੀਆਂ ਚੂੜੀਆਂ ਪਾ ਕੇ ਨੀ ਬੈਠੇ, ਬਾਹਰ ਨਾ ਹੋਗੇ ਤੇ ਜੇ ਸਾਡੇ 10 ਮਰ ਗਏ ਤੇ ਇੱਕ ਘੱਟ ਮਾਰਾਂਗੇ, ਤੂੰ ਤੁਹਾਨੂੰ ਮਾਰਾਂਗੇ ਘਰ ਮਾਰਾਂਗੇ ਨਹੀਂ। ਮਤਲਬ ਸਮਾਜ ਦੇ ਵਿੱਚ ਧਰਮ ਸੰਸਦ ਨੀ ਹੈਗੀ, ਇਹ ਫਿਰਕਾ ਪ੍ਰਸ ਸੰਸਦ ਸੀ ਜੀ। ਹੁਣ ਜਿਹੜੀ ਫਿਰਕਾ ਪ੍ਰਸ ਸੰਸਦ ਸੀ ਇਹ ਜਾ ਕੇ ਛੱਤੀਸਗੜ੍ਹ ਚ ਹੋਈ, ਛੱਤੀਸਗੜ੍ਹ ਦੇ ਵਿੱਚ ਬਕਾਇਦਾ ਤੌਰ ਤੇ ਕਾਲੀ ਚੰਦ ਨੇ ਹਰਾਮੀ ਲਫ਼ਜ਼ ਵਰਤਿਆ ਬਕਾਇਦਾ ਤੌਰ ਤੇ ਗਾਂਧੀ ਵਾਸਤੇ, ਉਹਨੂੰ ਦੇਸ਼ ਧਰੋਹੀ ਕਿਹਾ, ਉਹਨੂੰ ਗਦਾਰ ਕਿਹਾ, ਉਹਨੂੰ ਕਹਿੰਦਾ ਰਾਸ਼ਟਰ ਪਿਤਾ ਦਾ, ਇਹਨੂੰ ਜਿਹੜਾ ਤੁਸੀਂ ਲਕਬ ਦਿੱਤਾ ਨਹੀਂ ਦਿੱਤਾ ਜਾ ਸਕਦਾ, ਤੁਸੀਂ ਕਿਉਂ ਦਿੱਤਾ ਉਹਨੂੰ ਜੀ। ਕਾਲੀ ਚੰਦ ਜਦੋਂ ਤੁਸੀਂ ਰੇਲ ਤੇ ਸਫ਼ਰ ਕਰਦੇ ਹੋ, ਜਹਾਜ਼ ਸਫ਼ਰ ਕਰਦੇ ਹੋ ਤੇ ਆਪਣੀ ਜੇਬ ਜਿਹੜੇ ਨੋਟ ਕਰਦੇ ਉੱਤੇ ਗਾਂਧੀ ਦੀ ਫੋਟੋ ਆ, ਕਿਸੇ ਹੋਰ ਦੀ ਫੋਟੋ ਨੀ ਹੈਗੀ ਜੀ। ਬਿਲਕੁਲ,
ਤੁਸੀਂ ਕਹਿੰਦੇ ਹੋ ਰਾਸ਼ਟਰ ਪਿਤਾ ਜਿਹੜਾ ਵੱਲਭ ਭਾਈ ਪਟੇਲ ਨੂੰ ਬਣਾਉਣਾ ਚਾਹੀਦਾ ਸੀ ਬਣਾ ਦਿਓ, ਤੁਹਾਡਾ ਰਾਜ ਮਰਜ਼ੀ ਕਰ ਲਓ ਜੀ, ਤੁਸੀਂ ਕੀਤਾ ਜਦੋਂ ਇੰਨੀ ਗੱਲ ਕੀਤੀ ਕਰਕੇ ਭੱਜਿਆ ਤੇ ਬਕਾਇਦਾ ਤੌਰ ਤੇ ਰੌਲਾ ਪਿਆ ਤੇ ਭੁਪੇਸ਼ ਬਘੇਲ ਜਿਹੜਾ ਉੱਥੋਂ ਮੁੱਖ ਮੰਤਰੀ ਕਾਂਗਰਸ ਨੇ ਮੁਕੱਦਮਾ ਦਰਜ ਕੀਤਾ 153 ਵੀ ਲਾਈ, 295 ਵਾਲੀ ਲਾਈ, ਹੋਰ ਤਿੰਨ ਚਾਰ ਧਾਰਾਂ ਲਾਈਆਂ, ਇਹ ਭੱਜ ਕੇ ਆ ਕੇ ਮੱਧ ਪ੍ਰਦੇਸ਼ ਆ ਵੜਿਆ ਜੀ, ਪੁਲਿਸ ਨੂੰ ਮੁਖੀ ਮਿਲੀ, ਪੁਲਿਸ ਚੁੱਕਿਆ ਉੱਥੋਂ ਮੱਧ ਪ੍ਰਦੇਸ਼ ਤੋਂ ਲੈ ਕੇ ਛੱਤੀਸਗੜ੍ਹ ਲੈ ਕੇ ਦਿੱਤਾ ਅੰਦਰ, ਚੱਲ ਵੀ ਤੂੰ ਚੱਲ ਤੁਰੇ ਚੱਲਦੀ, ਹੁਣ ਕਹਿੰਦਾ ਜੀ ਮੇਰੇ ਤਾਂ ਕਸੂਰੀ ਕੋਈ ਨੀ ਗਾ ਜੀ, ਸਾਰੇ ਬੈਠੇ ਤੇ ਮੈਂ ਵੀ ਕਹਿ ਦਿੱਤਾ ਮੈਂ ਕੀ ਗੱਲਾਂ ਕਰਦਾ, ਹੁਣ ਉਹ ਜੀ ਢਿੱਡ ਫੜਨ ਵਾਲੀ ਗੱਲ ਉਹ ਪਾਸੇ ਹੋ ਗਿਆ ਹੁਣ ਜੀ, ਉਹ ਬਘੇਲ ਬਘੇਲ ਕਹਿੰਦਾ ਨਾ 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 ਬਿਲਕੁਲ ਨੀ, ਤੂੰ ਰਾਸਤੇ ਪਿਤਾ ਨੂੰ ਗਾਲਾਂ ਕੱਢੀਆਂ, ਤੂੰ ਚੱਲ ਅੰਦਰ, ਹੁਣ ਗਲੀ ਗੱਲ ਫਿਰ ਕਰਾਂਗੇ ਆਪਾਂ, ਹੁਣ ਇਹਨਾਂ ਦਾ ਇਰਾਦਾ ਕੀ ਹੈ ਜੀ, ਇਹ ਕਹਿੰਦੇ ਤਿੰਨ ਧਰਮ ਸੰਸਥਾ ਸੀ ਇਹੋ ਜਿਹੀ ਹੋਰ ਕਰਨੀਆਂ ਜਿੱਥੇ ਕੂੜ ਪ੍ਰਚਾਰ ਕਰਨਾ, ਸ਼ਿਮਲੇ ਚ ਵੀ ਕਰਨੀ ਆ, ਕੁਰਕਸ਼ੇਤਰ ਕਰਨੀ ਹੈ, ਇੱਕ ਜਗ੍ਹਾ ਹੋਰ ਤਿੰਨ ਜਗ੍ਹਾ ਕਰਨੀ ਪਈ, ਤੇ ਚਾਹੀਦਾ ਇਹ ਆ ਵੀ ਇਹੋ ਜਿਹੀ ਧਰਮ ਸੰਸਥਾ ਜਿਹੜੀ ਆ ਲੋਕਾਂ ਨੂੰ ਆ ਕੇ ਬਾਹਰ ਆ ਕੇ ਵਿਰੋਧ ਕਰਨਾ ਚਾਹੀਦਾ, ਤਾਂ ਹੀ ਤੁਸੀਂ ਜੇ ਧਰਮ ਸੰਸਥਾ ਕਰੀਏ ਧਰਮ ਦੀ ਗੱਲ ਕਰੋ, ਧਰਮ ਤੇ ਆਪਸੀ ਸਦਭਾਵਨਾ ਤੇ ਪਿਆਰ ਮੁਹੱਬਤ ਦੀ ਗੱਲ ਕਰਦਾ, ਜੋ ਕਿ ਤੁਸੀਂ ਕਰ ਰਹੇ ਹੋ ਗਲਤ ਕਰ ਰਹੇ ਜੀ, ਇਸ ਕਰਕੇ ਉਹ ਕਾਲੀ ਚਰਨ ਹੋਰੀ ਹੁਣ ਜੇਲ੍ਹ ਦੀ ਹਵਾ ਖਾਣਗੇ, ਜਿਹੜੀਆਂ ਧਰਾਵਾਂ ਲੱਗੀਆਂ ਵਾ ਉਹਨਾਂ ਦੀ ਜ਼ਬਾਨ ਜਬੋ ਧੋਣੀ ਕੋਈ ਨੀ, ਮੱਧ ਪ੍ਰਦੇਸ਼ ਦੇ ਦੋ ਤਿੰਨ ਮੰਤਰੀ ਭੁੜਕ ਰਹੇ ਉੱਥੇ, ਵੇਖੋ ਜੀ ਕਿਵੇਂ ਫੜਕ ਲੈ ਗਏ ਇੱਥੋਂ ਤੁਸੀਂ ਜੀ, ਸਾਡਾ ਸੂਬਾ ਹੈਗਾ ਜੀ, ਉਹ ਕਹਿੰਦੇ ਅਸੀਂ ਲੈ ਗਏ ਤੁਸੀਂ ਜੋ ਕਰਨਾ ਕਰ ਲਓ ਜੀ, ਸੋ ਬਹੁਤ ਬਹੁਤ ਸ਼ੁਕਰੀਆ ਭੱਟੀ ਸਾਹਿਬ ਤੁਹਾਡਾ, ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ, ਧੰਨਵਾਦ, ਤੇ ਪ੍ਰੋਗਰਾਮ ਸ਼ਮਦਾਨ ਦੇ ਵਿੱਚ ਫਿਲਹਾਲ ਇੱਕ ਬ੍ਰੇਕ ਦਾ ਸਮਾਂ, ਅਤੇ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਫਿਰ ਮੈਂ ਗੁਜ਼ਾਰਿਸ਼ ਕਰਦਾ ਸਾਡੇ ਸਾਰੇ ਹੀ ਸਤਿਕਾਰਤ ਲਿਸਨਰਸ ਨੂੰ ਜੋ ਅਫੋਰਡ ਕਰ ਸਕਦੇ ਨੇ ਪੇਪਾਲ ਦੇ ਜ਼ਰੀਏ ਸਾਨੂੰ ਮਹੀਨਾਵਾਰ ਚੰਦਾ ਭੇਜਣ ਦੀ ਜ਼ਰੂਰ ਕਿਰਪਾਲਤਾ ਕਰਨ, ਕਿਉਂਕਿ ਨੋ ਡਾਊਟ ਪਿਛਲੇ ਇੱਕ ਸਾਲ ਤੋਂ ਕਾਫੀ ਜਿਹੜਾ ਅਸੀਂ ਖਿੱਚਤੂ ਕਰਕੇ ਰੇਡੀਓ ਨੂੰ ਚਲਾ ਰਹੇ ਹਾਂ, ਅਤੇ ਅੱਗੇ ਕਾਫੀ ਜਿਹੜਾ ਫੰਡਸ ਦੀ ਕਮੀ ਆ ਰਹੀ ਹੈ, ਸੋ ਕਿਰਪਾ ਕਰਕੇ ਮੇਰੀ ਬੇਨਤੀ ਕਬੂਲ ਕਰਿਓ, ਐਡਵਰਟੀਜ਼ਮੈਂਟ ਦੇ ਦਿਓ, ਬਹੁਤ ਸ਼ੁਕਰੀਆ ਹੋਵੇਗਾ।